ਸਤਿ ਸ਼੍ਰੀ ਅਕਾਲ ਅਤੇ ਬਹੁਤ ਬਹੁਤ ਸਵਾਗਤ ਹੈ ਜੀ ਅੱਜ ਦੇ ਇਸ ਖਾਸ ਲਾਈਵ ਸ਼ੋਅ ਦੇ ਵਿੱਚ, ਜੋ ਕਿ ਹਰ ਮੰਗਲਵਾਰ ਅਸੀਂ 4:30 ਪੈਸੀਫਿਕ ਟਾਈਮ ਤੁਹਾਡੇ ਰੂਬਰੂ ਕਰਦੇ ਹਾਂ। ਇਹ ਪ੍ਰੋਗਰਾਮ ਖਾਸ ਤੌਰ 'ਤੇ ਸਾਡੇ ਪੰਜਾਬੀਆਂ ਵਾਸਤੇ ਸ਼ੁਰੂ ਕੀਤਾ ਗਿਆ, ਉਹ ਪੰਜਾਬੀ ਜਿਨ੍ਹਾਂ ਨੇ ਪੰਜਾਬੀ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਨੇ ਜਾਂ ਜਿਨ੍ਹਾਂ ਨੇ ਆਪਣੇ ਕੰਮਕਾਰ ਬਹੁਤ ਵਧੀਆ ਸੈੱਟ ਕੀਤੇ ਨੇ। ਸੋ ਇਸ ਪ੍ਰੋਗਰਾਮ ਦਾ ਮਕਸਦ ਇਹ ਹੈ ਕਿ ਸਾਡੇ ਪੰਜਾਬੀ ਜਿਹੜੇ ਭੈਣ ਭਰਾ ਹੈਗੇ ਨੇ ਉਹਨਾਂ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ, ਜਾਂ ਕੋਈ ਬਿਜ਼ਨਸ ਦੀ ਪ੍ਰਮੋਸ਼ਨ ਕਰਨਾ ਚਾਹੁੰਦਾ ਤਾਂ ਉਹ ਵੀ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਕਰਦੇ ਹਾਂ। ਗੱਲ ਕਰੀਏ ਅਮੈਰੀਕਾ ਦੀ। ਅਮੈਰੀਕਾ ਦੇ ਵਿੱਚ ਖਾਸ ਤੌਰ 'ਤੇ ਦੋ ਵੱਡੀਆਂ ਸਮੱਸਿਆਵਾਂ ਚੱਲ ਰਹੀਆਂ ਨੇ। ਲਗਭਗ ਜੇ ਇਸ ਪੀੜ੍ਹੀ ਦੀ ਗੱਲ ਕਰੀਏ, ਤੀਜੀ ਪੀੜ੍ਹੀ ਸ਼ੁਰੂ ਹੋ ਗਈ ਅਮੈਰੀਕਾ ਦੇ ਵਿੱਚ, ਤਾਂ ਇਹ ਦੋ ਚੀਜ਼ਾਂ ਦੇ ਨਾਲ ਜੂਝਦੀ ਹੋਈ ਨਜ਼ਰ ਆਉਂਦੀ ਹੈ ਸਾਡੀ ਜਿਹੜੀ ਸਿੱਖ ਕੌਮ ਹੈ। ਜਾਂ ਅਸੀਂ ਪੰਜਾਬੀਆਂ ਦੀ ਗੱਲ ਕਰੀਏ, ਇੱਕ ਤਾਂ ਪੰਜਾਬੀ ਜੋ ਕਿ ਕਾਫੀ ਹੱਦ ਤੱਕ ਬਹੁਤ ਸਾਰੀਆਂ ਸੰਸਥਾਵਾਂ ਨੇ, ਬਹੁਤ ਸਾਰੇ ਲੋਕਾਂ ਨੇ ਪਰਸਨਲ ਤੌਰ 'ਤੇ ਵੀ ਪੰਜਾਬੀ ਮਾਂ ਬੋਲੀ ਨੂੰ ਸਾਂਭਿਆ ਹੋਇਆ, ਪੰਜਾਬੀ ਮਾਂ ਬੋਲੀ ਨੂੰ ਪੂਰਾ ਪ੍ਰਮੋਟ ਕਰਦੇ ਨੇ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਵੀ। ਅਤੇ ਦੂਜੀ ਇੱਕ ਜਿਹੜੀ ਕਾਫੀ ਦੇਰ ਤੋਂ ਇਸ਼ੂ ਚੱਲ ਰਿਹਾ ਉਹ ਹੈ ਸਾਡੀ ਸਿੱਖਾਂ ਦੀ ਪਛਾਣ ਦਾ। ਬਹੁਤ ਜਗ੍ਹਾ ਇਹੋ ਜਿਹੇ ਹਾਦਸੇ ਹੁੰਦੇ ਨੇ ਜਿੱਥੇ ਸਿੱਖਾਂ ਨੂੰ ਗਲਤੀ ਦੇ ਨਾਲ ਕਹਿ ਲਓ ਜਾਂ ਜਾਣਬੁੱਝ ਕੇ ਕਹਿ ਲਓ ਮਾਰਕੁੱਟ ਵੀ ਕੀਤੀ ਜਾਂਦੀ ਹੈ, ਅਤੇ ਉੱਥੇ ਫਿਰ ਸਵਾਲ ਉੱਠਦਾ ਵੀ ਸਿੱਖਾਂ ਦੀ ਪਛਾਣ ਜਿਹੜੀ ਹੈ ਪੂਰੀ ਦੁਨੀਆ ਵਿੱਚ ਕਿਵੇਂ ਪਹੁੰਚਾਈ ਜਾਵੇ। ਅਤੇ ਇਸ ਕੰਮ ਵਾਸਤੇ ਵੀ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਲੋਕ ਲੱਗੇ ਹੋਏ ਨੇ। ਪਰ ਅੱਜ ਜਿਹੜੇ ਸਾਡੇ ਸਟੂਡੀਓ ਦੇ ਵਿੱਚ ਮਹਿਮਾਨ ਆਏ ਨੇ, ਇਹ ਵੀ ਨਿਰੰਤਰ ਇਹਨਾਂ ਕੋਸ਼ਿਸ਼ਾਂ ਦੇ ਵਿੱਚ ਨੇ ਕਿ ਸਿੱਖਾਂ ਦੀ ਪਛਾਣ ਨੂੰ ਬਰਕਰਾਰ ਕਿਵੇਂ ਰੱਖੀਏ। ਸਿੱਖ ਜਿਹੜੀ ਅਵੇਅਰਨੈਸ ਕੈਂਪ ਉਹ ਲਾਉਂਦੇ ਨੇ, ਨਾਲ ਨਾਲ ਪੰਜਾਬੀ ਮਾਂ ਬੋਲੀ ਦੀ ਗੱਲ ਕਰੀਏ ਤਾਂ ਪੰਜਾਬੀ ਮਾਂ ਬੋਲੀ ਵਾਸਤੇ ਵੀ ਉਚੇਚੇ ਤੌਰ 'ਤੇ ਪ੍ਰਬੰਧ ਕਰਦੇ ਰਹਿੰਦੇ ਨੇ। ਇਹਨਾਂ ਦੀ ਸੰਸਥਾ ਜਿਹੜੀ ਹੈਗੀ ਹੈ ਬਾਬਾ ਫਕੀਰ ਚੰਦ ਵੈਲਫੇਅਰ ਸੁਸਾਇਟੀ ਹੈ। ਅਤੇ ਨਾਲ ਨਾਲ ਅਸੀਂ ਗੱਲ ਕਰੀਏ ਅਮੈਰੀਕਾ ਦੀ, ਤਾਂ ਅਮੈਰੀਕਾ ਦੇ ਵਿੱਚ ਇਹਨਾਂ ਦੀ ਵੈਸਟਰਨ ਸਿੰਘ ਫਾਊਂਡੇਸ਼ਨ ਜਿਹੜੀ ਹੈਗੀ ਉਹ ਇਹ ਨਿਰੰਤਰ ਉਪਰਾਲੇ ਕਰਦੀ ਆ ਰਹੀ ਹੈ। ਔਰ ਛੋਟੀ ਉਮਰ ਦੇ ਵਿੱਚ ਹੀ ਬਹੁਤ ਵੱਡੀਆਂ ਮੱਲਾਂ ਮਾਰੀਆਂ, ਜਿਵੇਂ ਪੰਜਾਬੀਆਂ ਦੀ ਗੱਲ ਕੀਤੀ ਹੈ, ਪੁਲਿਸ ਦੀ ਗੱਲ ਕਰੀਏ, ਹੋਰ ਮਹਿਕਮਿਆਂ ਦੀ ਗੱਲ ਕਰੀਏ, ਜਾਂ ਕਿਸੇ ਵੀ ਸਰਕਾਰੀ ਖੇਤਰ ਦੀ ਗੱਲ ਕਰੀਏ। ਇੱਥੋਂ ਤੱਕ ਤਾਂ ਰਾਜਨੀਤੀ ਵਿੱਚ ਵੀ ਹੁਣ ਬਹੁਤ ਸਾਰੇ ਸਾਡੇ ਪੰਜਾਬੀਆਂ ਨੇ ਪੈਰ ਪਸਾਰੇ ਨੇ, ਪੰਜਾਬੀ ਚੰਗੀ ਤਰ੍ਹਾਂ ਕਾਮਯਾਬ ਹੋ ਰਹੇ ਨੇ ਅਮੈਰੀਕਾ ਦੇ ਵਿੱਚ ਵੀ। ਅਤੇ ਅਗਰ ਗੱਲ ਕਰੀਏ ਪਛਾਣ ਦੀ, ਤਾਂ ਬਿਜ਼ਨਸ ਲਾ ਅਟੋਰਨੀ ਜੋ ਮੋਡੈਸਟੋ ਦੇ ਵਿੱਚ ਕੈਲੀਫੋਰਨੀਆ ਵਿੱਚ ਹੈਗੇ ਨੇ, ਅਤੇ ਜੋ ਕਿ ਬਾਬਾ ਫਕੀਰ ਚੰਦ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਨੇ, ਅਤੇ ਉਹਨਾਂ ਦੇ ਨਾਲ ਕੋਆਰਡੀਨੇਟਰ ਹਰਬਖਸ਼ ਸਿੰਘ ਜੀ, ਅਤੇ ਜਿਹੜੇ ਪ੍ਰੈਜੀਡੈਂਟ ਆ ਉਹਨਾਂ ਦਾ ਨਾਮ ਹਰਪ੍ਰੀਤ ਸਿੰਘ ਜੀ, ਸਾਡੇ ਸਟੂਡੀਓ ਦੇ ਵਿੱਚ ਆਏ ਨੇ। ਇਹਨਾਂ ਦਾ ਸਵਾਗਤ ਕਰਦੇ ਹਾਂ। ਇਹਨਾਂ ਨਾਲ ਗੱਲਾਂ ਬਾਤਾਂ ਅੱਜ ਬਹੁਤ ਖਾਸ ਰਹਿਣਗੀਆਂ, ਕਿਉਂਕਿ ਸਾਡੇ ਜਿਹੜੇ ਇਸ਼ੂ ਨੇ, ਸਾਡਾ ਵਿਸ਼ਾ ਜਿਹੜਾ ਅੱਜ ਇੱਕ ਵੱਖਰੀ ਤਰ੍ਹਾਂ ਦਾ ਹੈਗਾ। ਹਰਪ੍ਰੀਤ ਜੀ ਅਤੇ ਹਰਬਖਸ਼ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ। ਸਤਿ ਸ਼੍ਰੀ ਅਕਾਲ ਭਾਅ ਜੀ ਜੀ, ਬਹੁਤ ਮਿਹਰਬਾਨੀ ਤੁਸੀਂ ਆਏ। ਥੈਂਕ ਯੂ। ਔਰ ਗੱਲ ਕਰੀਏ ਅਸੀਂ, ਕਿੱਥੋਂ ਸ਼ੁਰੂ ਕਰੀਏ ਤੁਹਾਡੇ ਤੋਂ? ਤੁਹਾਡੇ ਤੋਂ ਇੱਕੋ ਹੀ ਗੱਲ ਹੈ ਹਾਂਜੀ। ਹਾਂਜੀ, ਅਤੇ ਦੋਨੋਂ ਮੈਂ ਤੁਹਾਡੇ ਤੋਂ ਫੰਕਸ਼ਨ 'ਤੇ ਗਿਆ ਸੀ ਜਦੋਂ ਜਿਹੜਾ ਤੁਸੀਂ ਅਮੈਰੀਕਨ ਸਿੱਖ ਅਵੇਅਰਨੈਸ ਕੈਂਪ ਲਗਾਇਆ ਸੀਗਾ, ਤਾਂ ਬੜਾ ਵਧੀਆ ਲੱਗਿਆ। ਉਦੋਂ ਮੈਂ ਸੋਚਿਆ ਵੀ ਇਹੋ ਜਿਹੀਆਂ ਚੀਜ਼ਾਂ ਇੱਕ ਸ਼ਹਿਰ ਦੇ ਵਿੱਚ ਜਾਂ ਇੱਕ ਸਟੇਟ ਦੇ ਵਿੱਚ ਦੱਬ ਕੇ ਰਹਿ ਜਾਂਦੀਆਂ, ਜਿਹੜੀਆਂ ਕਿ ਪੂਰੀ ਦੁਨੀਆ 'ਚ ਪਹੁੰਚਣੀਆਂ ਚਾਹੀਦੀਆਂ। ਸੋ ਤੁਹਾਡੀ ਹੈਗੀ ਜੀ ਬਾਬਾ ਫਕੀਰ ਚੰਦ ਵੈਲਫੇਅਰ ਸੁਸਾਇਟੀ, ਜੋ ਕਿ ਗੁਰਦਾਸਪੁਰ ਦੇ ਵਿੱਚ ਹੈ। ਹਾਂਜੀ। ਅਤੇ ਇੱਥੇ ਤੁਸੀਂ ਸਿੰਘ ਫਾਊਂਡੇਸ਼ਨ ਜਿਹੜੀ ਹੈਗੀ ਹੈ। ਹਾਂਜੀ, ਵੈਸਟਰਨ ਸਿੰਘ ਫਾਊਂਡੇਸ਼ਨ ਦੇ ਵਿੱਚ ਕਰਦੇ ਹੋ। ਹਾਂਜੀ। ਪਹਿਲਾ ਸਵਾਲ ਤਾਂ ਇਹ ਹੈ ਕਿ ਜਿਹੜੀ ਚੀਜ਼ ਦੀ ਤੁਸੀਂ ਅਵੇਅਰਨੈਸ ਕਰਦੇ ਹਾਂ, ਅਸੀਂ ਕਰਾਉਣ ਦੀ ਕੋਸ਼ਿਸ਼ ਕਰਦੇ ਲੋਕਾਂ ਨੂੰ, ਉਹ ਹੈ ਕੀ ਚੀਜ਼ ਹੈ, ਕਾਹਦੀ ਅਵੇਅਰਨੈਸ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ? ਬੇਸਿਕਲੀ ਤਾਂ ਪਹਿਲੇ ਇਹ ਅਸੀਂ ਮੇਨ ਏਮ ਹੈਗਾ ਸੀ ਇਹਦੇ ਪਿੱਛੇ ਕਿ ਕੁਛ ਇਵੈਂਟਸ ਹੋਏ ਸੀ 2012 ਦੇ ਵਿੱਚ ਜਾਂ ਉਹ ਤੋਂ ਪਹਿਲੇ ਵੀ, ਕਿ ਜਿਹਦੇ ਕਰਕੇ ਈਵਨ ਖੁਦ ਪਰਸਨਲੀ ਮੈਨੂੰ ਫੀਲ ਹੋਇਆ ਕਿ ਮਤਲਬ ਸਿੱਖਾਂ ਦੇ ਬਾਰੇ ਜਾਣਕਾਰੀ ਇਨਫ ਨਹੀਂ ਹੈਗੀ ਲੋਕਾਂ ਦੇ ਵਿੱਚ ਸਟਿਲ, ਕਿਉਂਕਿ ਆਪਾਂ ਵੀ ਮੇਨ ਡਿਫਰੈਂਟ ਕੰਮਾਂ ਦੇ ਕਰਕੇ ਲੋਕਾਂ 'ਚ ਵਿਚਰਦੇ ਹੈਗੇ ਹਾਂ, ਅਤੇ ਸਟਿਲ ਮਤਲਬ ਇਨਫੋਰਮੇਸ਼ਨ ਦੀ ਕਾਫੀ ਘਾਟ ਹੈਗੀ ਸੀ। ਗੁੱਡਵਿਲ ਕਾਫੀ ਹੈਗੀ ਆ ਆਪਣੀ ਕਮਿਊਨਿਟੀ ਦੀ, ਪਰ ਸਟਿਲ ਮੇਰੇ ਖਿਆਲ ਤੋਂ ਜਿਹੜੀ ਇਨਫੋਰਮੇਸ਼ਨ ਚਾਹੀਦੀ ਆ, ਆਇਦਰ ਈਵਨ ਅਦਰ ਦੈਨ ਬੇਸਿਕ ਇਨਫੋਰਮੇਸ਼ਨ ਕਿ ਆਪਣੇ ਹਿਸਟਰੀ ਬਾਰੇ ਜਾਂ ਆਪਣੀ ਕਿਸ ਤਰ੍ਹਾਂ ਅਟੈਚਮੈਂਟ ਹੈਗੀ ਆ ਅਮਰੀਕਾ ਦੇ ਨਾਲ, ਅਤੇ ਉਹਦੇ ਡਿਫਰੈਂਟ ਡਿਫਰੈਂਟ ਕਮਿਊਨਿਟੀਜ਼ ਦੇ ਨਾਲ, ਹਿਸਪੈਨਿਕ ਕਮਿਊਨਿਟੀ ਹੋ ਗਈ, ਅਤੇ ਉਹਦੀ ਲੋੜ ਮੈਂ ਸਮਝਦਾ ਹੈਗਾ ਸੀ ਕਿ ਇਹਦੀ ਸਪਰੈਡ ਕਰਨ ਦੀ ਲੋੜ ਹੈਗੀ ਆ। ਹਾਂਜੀ, ਅਤੇ ਤੁਸੀਂ ਵੀ ਹਰਬਖਸ਼ ਜੀ ਸ਼ੁਰੂ ਤੋਂ ਨਾਲ ਜੁੜੇ ਹੋਏ ਹੋ ਇਹਨਾਂ ਦੇ, ਅਤੇ ਇਕੱਠੇ ਕਰਦੇ ਹੋ, ਔਰ ਸਭ ਤੋਂ ਪਹਿਲੀ ਗੱਲ ਜਿਹੜੀ ਸਭ ਤੋਂ ਵੱਡੀ ਔਰ ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਕੱਲ੍ਹ ਅਮੈਰੀਕਾ ਵਰਗੇ ਸ਼ਹਿਰਾਂ ਵਿੱਚ ਕੰਮਾਂ ਕਾਰਾਂ ਦੇ ਵਿੱਚੋਂ ਇਹਨਾਂ ਕੰਮਾਂ ਲਈ ਟਾਈਮ ਕੱਢਣਾ ਬੜੀ ਵੱਡੀ ਗੱਲ ਆਪਣੇ ਆਪ ਦੇ ਵਿੱਚ। ਹਾਂਜੀ, ਇਹ ਸੰਸਥਾ ਫਿਰ ਤੁਹਾਡੀ ਕਦੋਂ ਹੋਣ ਦੇ ਵਿੱਚ ਆਈ, ਅਤੇ ਕਿਉਂ ਇਹ ਗੱਲ ਦਿਮਾਗ ਦੇ ਵਿੱਚ ਆਈ ਕਿ ਸਾਨੂੰ ਇਸ ਤਰ੍ਹਾਂ ਦੀ ਸੰਸਥਾ ਬਣਾ ਕੇ ਇਸ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ, ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਜਿਹੜੇ ਕਿ ਬਹੁਤ ਜ਼ਰੂਰੀ ਨੇ? ਸੰਸਥਾ ਦਾ ਹੋਂਦ ਵਿੱਚ ਆਉਣਾ ਤਾਂ ਕਾਫੀ ਪੁਰਾਣੇ ਟਾਈਮ ਤੋਂ ਪੰਜਾਬ 'ਚੋਂ ਸੀ, ਜਿੱਥੇ ਇਸ ਵੇਲੇ ਤੇ ਉੱਥੇ ਇੱਕ ਹਾਈ ਸਕੂਲ ਰਨ ਹੋ ਰਿਹਾ ਜਿੱਥੇ ਫ੍ਰੀ ਐਜੂਕੇਸ਼ਨ ਹੈ, ਉੱਥੇ ਕੋਈ ਫੀਸ ਨਹੀਂ ਲਈ ਜਾ ਰਹੀ। ਕਿਹੜੀ ਜਗ੍ਹਾ ਦੁਆਰਾ? ਇੱਕ ਮਿੰਟ, ਗੁਰਦਾਸਪੁਰ ਪਿੰਡ ਕਾਦੀਆਂ ਜੇ, ਉੱਥੇ ਪਿੰਡ ਜੇ ਲੀਲ ਕਲਾਂ,
ਉੱਥੇ ਇਹ ਸੰਸਥਾ ਦਾ ਹਾਈ ਸਕੂਲ ਪਲੱਸ ਕਾਲਜ ਅਜੇ ਚੱਲ ਰਿਹਾ, ਟੋਟਲੀ ਫ੍ਰੀ ਐਜੂਕੇਸ਼ਨ ਹੈ, ਪਲੱਸ ਸੰਸਥਾ ਦੇ ਹੋਰ ਦੂਸਰੇ ਕੰਮ ਵੀ ਚੱਲ ਰਹੇ, ਜਿਸ ਤਰ੍ਹਾਂ ਸੋਸ਼ਲ ਵਰਕ, ਕਿਸੇ ਕੋਲ ਬੁੱਕਸ ਨਹੀਂ ਹੈਗੀਆਂ, ਕੋਈ ਯੂਨੀਫਾਰਮ ਲੈ ਨਹੀਂ ਸਕਦਾ ਅਤੇ ਉਹਨੂੰ ਉਹ ਵੀ ਪ੍ਰੋਵਾਈਡ ਕਰਾਈ ਜਾਂਦੀਆਂ ਨੇ। ਅਤੇ ਫਿਰ ਬੇਸਿਕਲੀ ਇੱਥੇ ਮੋਡੈਸਟੋ ਦੇ ਵਿੱਚ ਇਸ ਚੀਜ਼ ਨੂੰ ਫੋਲੋ ਅਪ ਕੀਤਾ ਗਿਆ ਕਿ ਇਸ ਸਿੱਖਾਂ ਦੀ ਪਹਿਚਾਣ ਜਿਹੜੀ ਆ ਉਹਦਾ ਮੈਸੇਜ ਸਪਰੈਡ ਹੋਣਾ ਚਾਹੀਦਾ ਹੈ। ਇਸ ਕਰਕੇ ਇਹ ਕਦੋਂ ਤੋਂ ਹਰਪੀ ਜੀ ਇਹ ਬਣੀ ਸੰਸਥਾ ਤੁਹਾਡੀ, ਅਮੈਰੀਕਾ ਦੀ ਅਗਰ ਅਸੀਂ ਗੱਲ ਕਰੀਏ ਤਾਂ ਅਮੈਰੀਕਾ ਦੇ ਵਿੱਚ ਕਦੋਂ ਹੋਂਦ ਦੇ ਵਿੱਚ ਆਈ, ਅਤੇ ਫਿਰ ਇਹਦੇ ਪਿੱਛੇ ਤੁਸੀਂ ਦੋਨੋਂ ਹੀ ਸੀਗੇ ਜਾਂ ਨਾਲ ਹੋਰ ਤੁਹਾਡੀ ਟੀਮ, ਤੁਹਾਡੇ ਫਾਦਰ ਸਾਹਿਬ ਵੀ ਮੇਰੇ ਕੋਲ ਕਾਫੀ ਸਰਗਰਮ ਨੇ? ਅਤੇ ਮੇਨਲੀ ਆਪਾਂ ਇਸ ਡਿਫਰੈਂਟ ਡਿਫਰੈਂਟ ਇਵੈਂਟ ਸ਼ੁਰੂ ਕੀਤੇ ਹੈਗੇ ਸੀ 2012 ਤੋਂ ਜੀ, ਅਤੇ ਜਿਹਦਾ ਮੇਨ ਪਰਪਸ ਉਹ ਹੀ ਹੈਗਾ ਸੀ ਕਿ ਡਿਫਰੈਂਟ ਡਿਫਰੈਂਟ ਟੋਪਿਕਸ 'ਤੇ ਮਤਲਬ ਡਿਸਕਸ਼ਨ ਹੋਵੇ, ਇੱਕ ਸਪੀਕਰਸ ਬੁਲਾਏ ਜਾਣ, ਅਤੇ ਇਹਦੀ ਬੇਸਿਕ ਤਾਂ ਐਜ ਏ ਸਮਝ ਲਓ ਕਿ ਇੱਕ ਨੋਰਮਲ ਹੀ ਹੋਇਆ ਸੀ ਕਿ ਇੱਕ ਦਿਲ ਦੀ ਇੱਛਾ ਹੈਗੀ ਸੀ ਕਿ ਆਪਾਂ ਵੀ ਕੁਛ ਕਰੀਏ ਇਹ ਚੀਜ਼ ਦੇ ਬਾਰੇ, ਅਤੇ ਉੱਥੋਂ ਇਹ ਚੀਜ਼ ਸ਼ੁਰੂ ਹੋਈ। ਫਿਰ ਇੱਕ ਫੋਰਮਲ ਵੇ ਨਾਲ ਵਿਦਇਨ ਲਾਸਟ 3 ਈਅਰ ਥੋੜ੍ਹੇ ਫੋਰਮਲ ਸਟਰਕਚਰ 'ਚ ਇਹਨੂੰ ਲਿਆਂਦਾ ਗਿਆ ਕਿ ਜਿਹਦੇ ਵਿੱਚ ਡਿਫਰੈਂਟ ਮੈਂਬਰਸ ਇਨਵੋਲਵ ਕੀਤੇ ਗਏ ਹੈਗੇ ਆ, ਆਇਦਰ ਬੇ ਏਰੀਏ ਤੋਂ ਹੈਗੇ ਆ ਕੁਛ ਮੈਂਬਰ ਜਿਹੜੇ ਸਪੋਰਟ ਕਰਦੇ ਆ ਇਵੈਂਟ ਨੂੰ, ਜਾਂ ਮੰਟੀਕੇ ਤੋਂ ਹੋ ਗਏ ਜਾਂ ਮੋਡੈਸਟੋ ਤੋਂ ਹੋ ਗਏ ਜੀ। ਅਤੇ ਮਤਲਬ ਕਿ ਇਹਨੂੰ ਇੱਕ ਫੋਰਮਲ ਰੂਪ ਦਿੱਤਾ ਗਿਆ, ਅਤੇ ਕਿਉਂਕਿ ਫਿਊਚਰ 'ਚ ਵੀ ਇਵੈਂਟਸ ਕਰਨੇ ਹੈਗੇ ਆ, ਹੋਰ ਕਈ ਪਲਾਨਸ ਹੈਗੇ ਆ ਕਿ ਹੋਰ ਕਿਸ ਤਰ੍ਹਾਂ ਆਪਾਂ ਸਪਰੈਡ ਕਰ ਸਕਦੇ ਹੈਗੇ ਹਾਂ ਅਵੇਅਰਨੈਸ, ਅਤੇ ਫਿਰ ਇਹਦਾ ਫੋਰਮਲ ਸਟਰਕਚਰ ਕ੍ਰੀਏਟ ਕਰਕੇ ਹੁਣ ਫਿਰ ਨੈਕਸਟ ਪਲੈਨਿੰਗ ਵੱਲ ਵੀ ਹੈਗਾ ਵਾ। ਮੈਂ ਜਿਹੜੇ ਘਰਾਂ ਵਿੱਚ ਬੈਠੇ ਸਾਡੇ ਦਰਸ਼ਕ ਨੇ ਇਹਨਾਂ ਨੂੰ ਦੱਸ ਦੇਵਾਂ, ਕਾਲ ਕਰਕੇ ਤੁਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਸਕਦੇ ਹੋ। ਪ੍ਰੋਗਰਾਮ ਨਹੀਂ ਹੈ ਇਹ, ਗੱਲਾਂ ਬਾਤਾਂ ਨਹੀਂ, ਇੱਕ ਸਾਡਾ ਵਿਸ਼ਾ ਹੈਗਾ ਬਹੁਤ ਡੂੰਘਾਈ ਨਾਲ ਸੋਚਣ ਵਾਲਾ ਵਿਸ਼ਾ ਹੈਗਾ, ਸਿੱਖਾਂ ਦੀ ਪਛਾਣ ਦੀ ਗੱਲ ਚੱਲਦੀ ਹੈ, ਪੰਜਾਬੀ ਮਾਂ ਬੋਲੀ ਦੀ ਗੱਲ ਚੱਲਦੀ ਹੈ, ਤੁਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਬਣ ਸਕਦੇ ਹੋ। ਨੰਬਰ ਸਕਰੀਨ 'ਤੇ ਆ ਰਿਹਾ ਹੋਏਗਾ 1-844-324-1300। ਮੇਰੇ ਨਾਲ ਹਰਪ੍ਰੀਤ ਜੀ ਅਤੇ ਹਰਬਖਸ਼ ਜੀ ਜੁੜੇ ਨੇ, ਇਹਨਾਂ ਕੋਲ ਜਾਣਦੇ ਹੋਰ ਵਿਚਾਰ, ਇਹ ਮਤਲਬ ਜਿਹੜਾ ਹੈਗਾ ਇਹ ਬੜਾ ਅਜੀਬ ਜਿਹਾ ਮਸਲਾ ਹੈਗਾ, ਬੜੇ ਲੋਕ ਇਹ 'ਚ ਜਿਹੜੇ ਜਿਨ੍ਹਾਂ 'ਤੇ ਕਹਿੰਦੇ ਜਿਹਦੇ ਸਿਰ 'ਤੇ ਪੈਂਦੀ ਉਹਨੂੰ, ਅਸੀਂ ਤੁਸੀਂ ਜਿਹੜੇ ਬਾਕੀ ਤਾਂ ਹੁੰਦੇ ਹੋ ਜਦੋਂ ਕਹਿੰਦੇ ਵੀ ਜਿੰਨੀ ਦੇਰ ਸਾਡੇ ਘਰੇ ਅੱਗ ਨਹੀਂ ਲੱਗਦੀ ਸਾਨੂੰ ਇਹ ਲੱਗਦਾ ਵੀ ਤਾਂ ਉਹ ਹੈ ਹੀ ਨਹੀਂ ਗੀ ਅੱਗ, ਅਤੇ ਇਹ ਬੜਾ ਵੱਡਾ ਇਹ ਮਸਲਾ ਇੱਕ ਸਾਡਾ ਹੈਗਾ। ਤੁਹਾਨੂੰ ਕੀ ਲੱਗਦਾ ਕਿੰਨੇ ਪਰਸੈਂਟ ਇਹ ਤੁਸੀਂ ਕਾਮਯਾਬ ਹੋ ਗਏ ਇਹਦੇ 'ਚ? ਕਿਉਂਕਿ ਸਿੱਖ ਅਵੇਅਰਨੈਸ ਜਾਂ ਈਵਨ ਕੋਈ ਵੀ ਅਵੇਅਰਨੈਸ ਤੁਸੀਂ ਕਰਨੀ ਹੁੰਦੀ ਆ, ਉਹਦੇ ਡਿਫਰੈਂਟ ਤਰੀਕੇ ਹੋ ਸਕਦੇ ਹੈਗੇ ਆ, ਜਿਹਦੇ ਵਿੱਚੋਂ ਇਹ ਇੱਕ ਤਰੀਕਾ ਹੈਗਾ, ਇਹ ਇਕੱਲਾ ਇੱਕ ਤਰੀਕਾ ਨਹੀਂ ਹੋ ਸਕਦਾ। ਮੇਰੇ ਖਿਆਲ ਤੋਂ ਸਭ ਤੋਂ ਇੰਪੋਰਟੈਂਟ ਜਿਹੜਾ ਇਵੈਂਟ 'ਚ ਵੀ ਡਿਫਰੈਂਟ ਸਪੀਕਰਸ ਨੇ ਕਿਹਾ ਹੈਗਾ, ਮਤਲਬ ਓਵਰ ਦੀ ਈਅਰਸ, ਕਿ ਮੇਨ ਤੁਹਾਡਾ ਜੋ ਕੈਰੈਕਟਰ ਹੈਗਾ ਵਾ, ਜੋ ਤੁਸੀਂ ਰੈਗੂਲਰ ਐਕਟੀਵਿਟੀਜ਼ ਕਰਦੇ ਹੋ ਡਿਫਰੈਂਟ ਕਮਿਊਨਿਟੀਜ਼ ਦੇ ਵਿੱਚ, ਉਹ ਸਭ ਤੋਂ ਮੋਸਟ ਇੰਪੋਰਟੈਂਟ ਹੈਗਾ ਵਾ ਜੀ, ਕਿਉਂਕਿ ਤੁਹਾਡੀ ਐਕਟੀਵਿਟੀ ਵੇਖ ਕੇ ਹੀ ਤੁਸੀਂ ਵੱਧ ਪ੍ਰਚਾਰ ਕਰ ਸਕਦੇ ਹੋ ਚੀਜ਼ ਦਾ, ਕਿਉਂਕਿ ਤੁਸੀਂ ਇੱਕ ਚੀਜ਼ ਬੋਲੀ ਜਾਓਗੇ ਪਰ ਐਕਟੀਵਿਟੀ ਤੁਹਾਡੀ ਡਿਫਰੈਂਟ ਹੋਊਗੀ, ਉਹ ਚੀਜ਼ ਦਾ ਕੋਈ ਮੇਲ ਨਹੀਂ ਖਾਂਦਾ ਹੈਗਾ ਚੀਜ਼, ਅਤੇ ਫਿਰ ਉਹ ਤੁਹਾਡਾ ਮੈਸੇਜ ਪਹੁੰਚਦਾ ਨਹੀਂ ਹੈਗਾ। ਅਤੇ ਬੇਸਿਕਲੀ ਜਸਟ ਇਹ ਵੀ ਇੱਕ ਤਰੀਕਾ ਹੈਗਾ ਵਨ ਆਫ ਦੀ ਟੂ ਜਸਟ ਸਪਰੈਡ ਦੀ ਅਵੇਅਰਨੈਸ, ਕਿਉਂਕਿ ਮੋਸਟਲੀ ਆਪਣੇ ਨੂੰ ਆਪਣੀ ਹਿਸਟਰੀ ਵੀ ਦੱਸਣੀ ਚਾਹੀਦੀ ਹੈ, ਅਮੈਰੀਕਾ ਦੇ ਵਿੱਚ ਆਪਣੀ ਹਿਸਟਰੀ ਕੀ ਆ, ਕਰੰਟ ਸਟੇਟਸ ਕੀ ਆ, ਆਪਣਾ ਇਕਨੋਮਿਕ ਸਟੇਟਸ ਇੱਥੇ। ਹੁਣ ਤਾਂ ਇਹ ਮਤਲਬ ਗੱਲ ਇਹ ਹੈਗੀ, ਅਸੀਂ ਤਾਂ ਗੱਲ ਕਰਦੇ ਹੋਰ ਕਮਿਊਨਿਟੀ ਨੂੰ ਦੱਸਣ ਦੀ, ਸਾਡੀ ਹਿਸਟਰੀ, ਸਾਡੀ ਪਛਾਣ, ਅਤੇ ਅਸਲ ਗੱਲ ਇਹ ਹੈ ਕਿ ਅਸੀਂ ਹੀ ਆਪਣੀ ਹਿਸਟਰੀ ਨੂੰ ਸਾਡੇ ਪੰਜਾਬੀ ਨਹੀਂ ਚੰਗੀ ਤਰ੍ਹਾਂ ਜਾਣਦੇ, ਹੁਣ ਤੱਕ ਪੰਜਾਬੀ ਪਛਾਣ ਤੋਂ ਪਾਸੇ ਹੋਈ ਜਾਂਦੇ ਨੇ। ਨਾਂ ਦੇਖ ਲਓ ਸਿੰਘ ਨਾਂ ਦੀ ਗੱਲ ਕਰਦੇ ਨੇ, ਮੈਨੂੰ ਬਹੁਤ ਸਾਰੀਆਂ ਕਾਲਾਂ ਵੀ ਆਉਂਦੀਆਂ ਜਦੋਂ ਕਰਦਾ ਵੀ ਤੁਹਾਡੇ ਬਹੁਤ ਸਾਰੇ ਕਲਾਕਾਰ ਸਿੰਘ ਕਿੱਥੇ ਗਿਆ ਵਿੱਚੋਂ, ਜਦਕਿ ਸਾਡੀ ਅਸਲ ਪਛਾਣ ਉਹ ਹੈਗੀ ਆ। ਸੋ ਸਾਰੀਆਂ ਚੀਜ਼ਾਂ ਸੋਚਣ ਲਈ, ਜੇ ਅਸੀਂ ਗੱਲ ਕਰੀਏ ਤੁਸੀਂ ਅਮੈਰੀਕਨ ਸਿੱਖ ਅਵੇਅਰਨੈਸ ਜਿਹੜਾ ਕੈਂਪ ਲਾਇਆ ਸੀ ਕਿੰਨਵਾਂ ਸੀਗਾ ਉਹ, ਅਤੇ ਉਹਦਾ ਵੀ ਇਹੀ ਸੇਮ ਮਕਸਦ ਹੈਗਾ। ਉਹਦੇ 'ਚ ਵੀ ਮੈਂ ਦੇਖਿਆ ਸੀਗਾ ਕਿ ਬਹੁਤ ਉੱਥੇ ਬਹੁਤ ਵੱਡੇ ਪੱਧਰ 'ਤੇ ਜਿਹੜਾ ਸਰਕਾਰੀ ਤਬਕਾ, ਸਰਕਾਰੀ ਆਫਿਸਰ ਕਹਿ ਲਓ, ਉਹ ਸਾਰੇ ਸਿਟੀ ਮੈਨੇਜਰ, ਉਹਦੇ 'ਚ ਕਾਫੀ ਉਹਨਾਂ ਨੇ ਇਨਵੋਲਵਮੈਂਟ ਲੈਂਦੇ, ਔਰ ਸਾਨੂੰ ਉਹਨਾਂ ਤੋਂ ਕਾਫੀ ਵਧੀਆ ਫੀਡਬੈਕ ਮਿਲਦਾ ਐਵਰੀ ਈਅਰ। ਉਹ ਹਰੇਕ ਮਤਲਬ ਬਹੁਤ ਕੁਛ ਟੋਪਿਕਸ 'ਤੇ ਜਾਣਨਾ ਚਾਹੁੰਦੇ ਆ, ਅਤੇ ਫੀਡਬੈਕ ਸਾਨੂੰ ਵਧੀਆ ਆਇਆ ਅਤੇ ਅਸੀਂ ਹੋਰ ਫਿਰ ਅਪਗ੍ਰੇਡ ਕਰਦੇ ਰਹੇ ਅਤੇ ਉਹਨੂੰ ਵਧਾਉਂਦੇ ਰਹੇ। ਇਸ ਤਰ੍ਹਾਂ ਸੀ ਕਿੰਨਵਾਂ ਹੈਗਾ ਸੀ ਇਹ ਤੁਹਾਡਾ? ਇਹ 7th ਐਨੂਅਲ ਸੀ, 7th ਸਲਾਨਾ ਸੀ, ਅਤੇ 7 ਸਾਲ ਪਹਿਲਾਂ ਫਿਰ ਤੁਹਾਡੇ ਦਿਮਾਗ 'ਚ ਆਇਆ? ਹਾਂਜੀ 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 ਹਾਂਜੀ। ਉਦੋਂ ਸ਼ੁਰੂਆਤ ਕੀਤੀ? ਉਦੋਂ ਸ਼ੁਰੂਆਤ ਕੀਤੀ ਸੀ ਐਜ਼ ਏ ਜਨਰਲ, ਕਿ ਮੇਨ ਇੱਕ ਤਾਂ ਨੋਰਮਲ ਪਛਾਣ ਬਾਰੇ ਦੱਸਣਾ ਹੁੰਦਾ ਕਿ ਠੀਕ ਹੈ ਜੀ ਸਾਡਾ ਆਊਟਰ ਪਹਿਰਾਵਾ ਇਹੋ ਜਿਹਾ ਹੈਗਾ ਵਾ, ਉਹ ਇੱਕ ਡਿਫਰੈਂਟ ਚੀਜ਼ ਹੋ ਜਾਂਦੀ ਹੈ। ਇੱਕ ਫਿਰ ਥੋੜ੍ਹਾ ਡੀਪ ਜਾ ਕੇ ਆਪਣੇ ਬਾਰੇ ਦੱਸਣਾ ਕਿ ਕਮਿਊਨਿਟੀ 'ਚ ਹੋ ਰਿਹਾ ਵਾ ਐਕਟੀਵਿਟੀ, ਕੀ ਸਾਡੇ ਮਸਲੇ ਹੈਗੇ ਆ, ਉਹ ਵਾਲੀ ਵੀ ਕਾਫੀ ਇੰਪੋਰਟੈਂਟ ਚੀਜ਼ ਹੋ ਜਾਂਦੀ ਹੈ। ਕਿਉਂਕਿ ਮੇਰੇ ਖਿਆਲ ਤੋਂ ਇੰਨੀ ਕੁ ਘੱਟੋ ਘੱਟ ਮੈਂ ਬਾਕੀ ਜਗ੍ਹਾ ਦਾ ਤਾਂ ਨਹੀਂ ਕਹਿ ਸਕਦਾ ਕਿ ਸੈਂਟਰਲ ਵੈਲੀ 'ਚ ਸਟਿਲ ਇੰਨੀ ਕੁ ਆਪਣੇ ਲੋਕਾਂ ਨੇ ਗੁੱਡਵਿਲ ਬਣਾ ਲਈ ਆ
ਕਿ ਮੇਨ ਕਾਫੀ ਤਾਦਾਦ 'ਚ ਲੋਕ ਜਾਣਦੇ ਹੈਗੇ ਆ ਕਿ ਇੱਕ ਸਿੱਖ ਬੰਦਾ ਹੁੰਦਾ ਕੀ ਆ, ਜਾਂ ਇੱਕ ਇਹ ਵੀ ਇੱਕ ਸੈਪਰੇਟ ਰਿਲੀਜਨ ਹੈਗਾ ਵਾ. ਅਤੇ ਫਿਰ ਦੂਜੇ ਐਸਪੈਕਟ ਵੀ ਲਿਆਉਣੇ ਜ਼ਰੂਰੀ ਹੈਗੇ ਆ ਕਾਫੀ, ਕਿ ਸਾਡੀ ਇੱਥੇ ਸਟੈਂਡਿੰਗ ਕੀ ਹੈਗੀ ਆ, ਸਾਡੇ ਵੀ ਇਸ਼ੂਜ਼ ਤੁਹਾਡੇ ਵਾਂਗੂ ਹੀ ਹੈਗੇ ਆ, ਤੁਸੀਂ ਵੀ ਸਾਡੇ ਨਾਲ ਜੁੜੋ ਕਿ ਆਪਾਂ ਇਹ ਇਕੱਠੇ ਮਿਲ ਕੇ ਇਹ ਇਸ਼ੂਜ਼ ਨੂੰ ਰਿਜ਼ੋਲਵ ਕਰ ਸਕੀਏ. ਅੱਛਾ, ਜਿਵੇਂ ਇਹਦੇ 'ਚ ਗੱਲ ਕੀਤੀ ਕਿ ਬਹੁਤ ਸਾਰੇ ਹੋਰ ਵੀ ਆਫਿਸਰ ਆਉਂਦੇ ਨੇ, ਸਾਰੇ ਆਉਂਦੇ ਨੇ, ਅਤੇ ਪਛਾਣ ਦੀ, ਸਿੱਖਾਂ ਦੀ ਪਛਾਣ ਦੀ ਅਸੀਂ ਇਹਦੇ 'ਚ ਗੱਲ ਕਰਦੇ ਹਾਂ, ਇਹ ਪਹਿਲਾਂ ਤੋਂ ਹੀ ਹੈਗਾ ਪ੍ਰੋਬਲਮ ਜਾਂ ਇਹ 9/11 ਤੋਂ ਬਾਅਦ ਸਮੱਸਿਆ ਸ਼ੁਰੂ ਹੋਈ ਖਾਸ ਤੌਰ 'ਤੇ? ਮੇਰੇ ਖਿਆਲ ਤੋਂ 9/11 ਤੋਂ ਬਾਅਦ ਜ਼ਿਆਦਾ ਲੋੜ ਪੈ ਗਈ ਇਸ ਇਹਨਾਂ ਚੀਜ਼ਾਂ ਦੀ. ਉਹਨਾਂ ਦੇ ਮਨ 'ਚ ਹੈਗਾ ਕਿ ਅਸੀਂ ਸ਼ਾਇਦ ਕੋਈ ਦੂਸਰੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹਾਂ, ਇਹ ਵੀ ਉਹੀ ਹੈਗੇ, ਉਹ ਸਾਨੂੰ ਉਹੀ ਸਮਝ ਲੈਂਦੇ ਆ ਕਿ ਇਹ ਵੀ ਫਰੋਮ ਲਾਈਕ ਵੀ ਮੁਸਲਿਮ ਕਮਿਊਨਿਟੀ ਨਾਲ ਰਿਲੇਟਿਡ ਹੀ ਆ. ਬਟ ਵੈਨ ਦੇ ਗੈਟ ਟੂ ਨੋ, ਲਾਈਕ ਉਹਨਾਂ ਨੂੰ ਪਤਾ ਲੱਗਦਾ ਨਹੀਂ, ਇਟਸ ਅ ਡਿਫਰੈਂਟ ਇੱਕ ਕੌਮ ਆ, ਇੱਕ ਡਿਫਰੈਂਟ ਆ ਹੈਗੀ ਹੈ, ਇਸ ਕਰਕੇ ਫਿਰ ਉਹਨਾਂ ਨੂੰ ਪਤਾ, ਮਤਲਬ ਉਹਨਾਂ ਨੂੰ ਕਾਫੀ ਵਿਊਜ਼ ਕਲੀਅਰ ਹੋ ਜਾਂਦੇ ਆ. ਜੀ ਜੀ. ਅਤੇ ਇੱਕ ਸਾਡਾ ਮਤਲਬ ਮਕਸਦ ਇਹ ਵੀ ਨਹੀਂ ਹੁੰਦਾ ਕਿ ਕੋਈ ਮੁਸਲਿਮ ਹੈ ਨਹੀਂ ਹੈਗੇ, ਭਾਵੇਂ ਅਸੀਂ ਹੈਗੇ ਵੀ ਹਾਂ, ਕੋਈ ਵੀ ਬੰਦੇ ਨੂੰ ਮਾੜਾ ਟ੍ਰੀਟਮੈਂਟ ਨਹੀਂ ਹੋਣਾ ਚਾਹੀਦਾ, ਭਾਵੇਂ ਉਹ ਮੁਸਲਿਮ ਆ ਭਾਵੇਂ ਉਹ ਸਿੱਖ ਆ. ਬੇਸਿਕਲੀ ਇਹੋ ਹੀ ਹੁੰਦਾ ਕਿ ਐਜ਼ ਏ ਹਿਊਮਨ ਬੀਂਗ ਸਾਰੇ ਹੈਗੇ ਹਾਂ. ਹਿਊਮਨ ਰਾਈਟਸ ਮੇਰੇ ਖਿਆਲ ਤੋਂ ਮੋਸਟਲੀ ਜਿਹੜੀ ਘਾਲਣਾ ਜਾਂ ਜਿਹੜੀ ਇਨੀਸ਼ੀਏਸ਼ਨ ਹੋਈ ਸੀ ਆਹ ਵਾਲੀ ਲੈਣ ਤੋਂ ਹੀ ਹੋਈ ਸੀ. ਆਇਦਰ ਤੁਸੀਂ UNO ਲੈ ਲਓ, ਜਦੋਂ ਆਫਟਰ ਵਰਲਡ ਵਾਰ 2 ਮਤਲਬ ਕੀ ਸਿਚੁਏਸ਼ਨਸ ਹੋਈਆਂ ਸੀ, ਕਿੰਨੇ ਲੋਕ ਮਾਰੇ ਗਏ, ਹਿਊਮਨ ਰਾਈਟ ਵਾਇਲੇਸ਼ਨਸ ਕਿੰਨੀਆਂ ਹੋਈਆਂ. ਅਤੇ ਮੇਨ ਇਹੋ ਹੀ ਹੈਗਾ ਕਿ ਕਿਹਦੇ ਨਾਲ ਵੀ ਮਾੜਾ ਵਰਤਾਓ ਨਾ ਹੋਵੇ, ਭਾਵੇਂ ਉਹ ਸਿੱਖ ਹੋਵੇ, ਭਾਵੇਂ ਮੁਸਲਿਮ ਹੈਗਾ, ਭਾਵੇਂ ਕੋਈ ਵੀ ਧਰਮ ਦਾ ਹੈਗਾ. ਜੀ ਬਿਲਕੁਲ. ਅੱਛਾ, ਹੁਣ ਗੱਲ ਕਰੀਏ ਜਿਵੇਂ ਤੁਹਾਡਾ ਪ੍ਰੋਫੈਸ਼ਨ ਹੈਗਾ, ਤੁਸੀਂ ਵੀ ਇੱਕ ਵਧੀਆ ਅਹੁਦੇ ਦੇ ਉੱਪਰ ਹੈਗੇ ਹੋ. ਹਾਂਜੀ. ਬਿਜ਼ਨਸ ਲਾ ਅਟੋਰਨੀ, ਬਿਜ਼ਨਸ ਲਾ ਅਟੋਰਨੀ ਦਾ ਕੀ ਹੈਗੀਆਂ, ਇਹਦੀ ਭੂਮਿਕਾ ਕੀ ਹੁੰਦੀ ਹੈ? ਇਹਦੇ ਮੋਸਟਲੀ ਕਿਉਂਕਿ ਆਪਣੇ ਲੋਕਾਂ ਦੇ ਬਿਜ਼ਨਸਿਸ ਕਾਫੀ ਹੈਗੇ ਆ ਜਿਹਦੇ ਵਿੱਚ ਅਸੀਂ ਡੀਲ ਕਰਦੇ ਹਾਂ, ਬਿਜ਼ਨਸ ਲਿਟੀਗੇਸ਼ਨ ਅਤੇ ਆਪਣੇ ਇੰਪਲੋਇਮੈਂਟ ਲਿਟੀਗੇਸ਼ਨ, ਕਿਉਂਕਿ ਤੁਹਾਡੇ ਇੰਪਲੋਈਜ਼ ਮੋਸਟਲੀ ਹੁੰਦੇ ਹੀ ਹੈਗੇ ਆ. ਇੱਧਰ ਤੁਸੀਂ ਰੈਸਟੋਰੈਂਟ ਹੈਗਾ ਫੋਰ ਐਗਜ਼ਾਮਪਲ, ਸਭ ਹੋਇਆ ਹੈਗਾ ਵਾ ਕਿ ਕੋਈ ਇੰਪਲੋਈ ਦੇ ਇਸ਼ੂਜ਼ ਹੋ ਜਾਂਦੇ ਆ ਕਿ ਮੈਨੂੰ ਪੇ ਘੱਟ ਮਿਲੀ ਆ ਜਾਂ ਮੈਨੂੰ ਹਰਾਸਮੈਂਟ ਹੋ ਰਹੀ ਹੈਗੀ ਆ, ਕਿਉਂਕਿ ਕੈਲੀਫੋਰਨੀਆ ਮੰਨਿਆ ਜਾਂਦਾ ਹੈਗਾ ਕਾਫੀ ਸਟ੍ਰਿਕਟ ਹੈਗਾ ਇੰਪਲੋਇਮੈਂਟ ਲੋਜ਼ ਲਈ, ਅਤੇ ਲੋਅ ਸੂਟਸ ਕਾਫੀ ਹੁੰਦੇ ਹੈਗੇ ਆ ਫਾਈਲ, ਅਤੇ ਉਹਨੂੰ ਡਿਫੈਂਡ ਕਰਨ ਲਈ ਜਾਂ ਈਵਨ ਇੰਪਲੋਈ ਨਾਲ ਧੱਕਾ ਹੋ ਰਿਹਾ ਹੁੰਦਾ ਕਈ ਵਾਰ, ਅਤੇ ਉਹ ਵੀ ਚੀਜ਼ਾਂ ਨੂੰ ਡੀਲ ਕਰਨ ਲਈ ਮੋਸਟਲੀ ਅਸੀਂ ਕੇਸਿਸ ਉਹ ਫਿਰ ਪਰਸਿਊ ਕਰਦੇ ਹੈਗੇ. ਅੱਛਾ, ਇਹਦੇ 'ਚ ਇੱਕ ਚੀਜ਼ ਜਿਹੜੀ ਦੇਖਣ ਵਾਲੀ ਹੈਗੀ ਹੈ, ਮੇਰੇ ਖਿਆਲ ਪੰਜਾਬੀ ਸ਼ਾਇਦ ਇੱਦਾਂ ਦੇ ਪੰਗਿਆਂ 'ਚ ਘੱਟ ਪੈਂਦੇ ਕਿ ਪੈਂਦੇ ਪੰਜਾਬੀ? ਨਹੀਂ, ਹੁਣ ਕਾਫੀ ਕੇਸਿਸ ਆ ਰਹੇ ਹੈਗੇ ਆ ਜਿਹਦੇ ਵਿੱਚ ਮੋਸਟਲੀ ਟਰੱਕਿੰਗ ਇੰਡਸਟਰੀ 'ਚ ਕਾਫੀ ਕੇਸਿਸ ਹੈਗੇ ਆ ਕਿ ਤੁਸੀਂ ਇੱਕ ਸਮਝ ਲਓ ਕਿ ਮੋਸਟਲੀ ਲੋਕ ਪਹਿਲੇ ਰੱਖਦੇ ਸੀਗੇ ਇੱਕ ਡਰਾਈਵਰ ਰੱਖ ਲਿਆ, ਉਹਨੂੰ ਬੇਸਡ ਔਨ ਪਰ ਟ੍ਰਿਪ ਆਪਾਂ ਪੇ ਦੇਤੀ ਹੈਗੀ ਆ, ਅਤੇ ਉਹਦੀ ਸਿਚੁਏਸ਼ਨ ਹੁਣ ਇਹ ਹੋ ਰਹੀ ਆ ਕਿ ਰੀਸੈਂਟਲੀ ਸੁਪਰੀਮ ਕੋਰਟ ਨੇ ਪਿਛਲੇ ਈਅਰ ਕਾਫੀ ਸਟਰੋਂਗ ਇੱਕ ਮੇਨ ਰੂਲਿੰਗ ਪਾਸ ਕੀਤੀ ਹੈਗੀ ਆ ਜਿਹਦੇ ਵਿੱਚੋਂ ਇੰਡੀਪੈਂਡੈਂਟ ਕੰਟਰੈਕਟਰ ਡਿਫਾਈਨ ਕਰਨਾ ਕਾਫੀ ਮੁਸ਼ਕਲ ਹੋ ਗਿਆ ਵਾ. ਹੁਣ ਬਰਡਨ ਇੰਪਲੋਇਰ 'ਤੇ ਆ ਕਿ ਉਹ ਪ੍ਰੂਫ ਕਰੇਗੀ ਇਹ ਇੰਡੀਪੈਂਡੈਂਟ ਕੰਟਰੈਕਟਰ ਆ, ਨਾ ਕਿ ਇਹ ਇੰਪਲੋਈ ਹੈਗਾ ਵਾ, ਜਿਹੜਾ ਕਾਫੀ ਮੁਸ਼ਕਲ ਹੁੰਦਾ ਹੈਗਾ. ਜੇ ਉਹ ਇੰਪਲੋਈ ਆ ਫਿਰ ਉਹਦੀ ਸਾਰੀ ਪੈਨਲਟੀ, ਫਿਰ ਸਾਰੀ ਪੇਅਰੋਲ ਟੈਕਸਿਸ, ਫਿਰ ਜਿਹੜੀ ਸਟੇਟ ਨੇ ਆਪਣੇ ਵੱਲੋਂ ਪੈਨਲਟੀਜ਼ ਲਾਉਣੀਆਂ ਉਹ ਸੈਪਰੇਟ, ਅਤੇ ਇੱਕ ਬਹੁਤ ਵੱਡਾ ਇਸ਼ੂ ਟਰੱਕਿੰਗ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਇਸ਼ੂ ਹੈਗਾ ਜੀ. ਜੀ ਜੀ ਜੀ. ਅਤੇ ਹੋਰ ਆਪਣੇ ਪੰਜਾਬੀਆਂ ਦੀਆਂ ਸਮੱਸਿਆਵਾਂ ਕਿਹੜੀਆਂ ਤੁਹਾਨੂੰ ਲੱਗਦਾ ਜਿਹਨਾਂ ਦਾ ਹੱਲ ਕਰਨ ਦੀ ਲੋੜ ਹੈਗੀ ਹੈ? ਕੈਲੀਫੋਰਨੀਆ ਦੀ ਗੱਲ ਕਰੀਏ ਜਾਂ ਅਸੀਂ ਵੈਸੇ ਤਾਂ ਗੱਲ ਸਾਨੂੰ ਕਰਨੀ ਚਾਹੀਦੀ ਆ, ਬਾਹਰਲੇ ਮੁਲਕਾਂ 'ਚ ਕਿਸੇ ਵੀ ਕੰਟਰੀ 'ਚ ਪੰਜਾਬੀ ਹੈਗੇ ਨੇ, ਪਰ ਅਸੀਂ ਅਗਰ ਅਮੈਰੀਕਾ ਦੀ ਗੱਲ ਕਰੀਏ ਤਾਂ ਕਿਹੜੀਆਂ ਸਮੱਸਿਆਵਾਂ ਨੇ ਜਿਹੜੀਆਂ ਦੀ ਜਿਨ੍ਹਾਂ ਦਾ ਹੱਲ ਕਰਨ ਦੀ ਸਾਨੂੰ ਜ਼ਰੂਰਤ ਹੈ? ਰਲ ਮਿਲ ਕੇ ਤੋਂ ਭਾਵ ਇਹ ਹੈਗਾ ਕਿ ਅਸੀਂ ਪੰਜਾਬੀ ਜਿੰਨੇ ਬੈਠੇ ਹਾਂ ਉਹਨਾਂ ਨੇ ਹੱਲ ਕਰਨਾ. ਹਾਂਜੀ, ਇਹਦੇ ਵਿੱਚ ਮੇਰੇ ਖਿਆਲ ਤੋਂ ਨਾ ਹੁਣ ਇਹ ਈਵਨ ਆਪਾਂ ਓਵਰਆਲ ਵਰਲਡ ਦੀ ਹੀ ਗੱਲ ਕਰ ਲਈਏ ਜਿਸ 'ਚ ਇੰਡੀਆ ਵੀ ਆ ਜਾਂਦਾ ਵਾ, ਮੇਨ ਇਸ਼ੂ ਕਿਉਂਕਿ ਆਪਾਂ ਇੱਕ ਟ੍ਰਾਂਜੀਸ਼ਨ ਪੀਰੀਅਡ ਤੋਂ ਲੰਘ ਰਹੇ ਹੈਗੇ ਹਾਂ, ਆਪਣੇ ਮਾਂ ਪਿਓ ਥੋੜ੍ਹੇ ਜਿਹੇ ਡਿਫਰੈਂਟ ਟਾਈਮ ਪੀਰੀਅਡ 'ਚ ਉਹ ਹੈਗੇ ਸੀ, ਉਹਨਾਂ ਦੇ ਵਿੱਚ ਕਲੋਜ਼ਨੈਸ ਹੁੰਦੀ ਸੀ ਕਾਫੀ, ਅਤੇ ਹੁਣ ਜਿਹੜੀ ਜਨਰੇਸ਼ਨ ਲੰਘ ਰਹੀ ਹੈਗੀ ਆ ਉਹਨਾਂ ਨੂੰ ਥੋੜ੍ਹੀ ਜਿਹੀ ਸਪੇਸ ਚਾਹੀਦੀ ਹੈਗੀ ਆ ਆਪਣੀ, ਅਤੇ ਉਹ ਥੋੜ੍ਹੀ ਚੀਜ਼ਾਂ 'ਤੇ ਪੋਜੈਸ ਆਪਣਾ ਹੱਕ ਵੀ ਰੱਖਣਾ ਚਾਹੁੰਦੇ ਆ ਕਿ ਇਹ ਮੇਰੀ ਚੀਜ਼ ਆ ਜਾਂ ਆਹ ਸਮਝ ਲਓ ਘਰ ਮੇਰਾ ਵਾ, ਇਹਦੇ ਵਿੱਚ ਮੇਰਾ ਇੰਨਾ ਰਾਈਟ ਆ. ਉਹ ਟ੍ਰਾਂਜੀਸ਼ਨ ਪੀਰੀਅਡ ਤੋਂ ਲੰਘਦੇ ਕਈ ਵਾਰ ਮਤਲਬ ਇਹ ਲੱਗ ਰਿਹਾ ਵਾ ਕਿ ਮੇ ਬੀ ਆਪਾਂ ਥੋੜ੍ਹੇ ਜਿਹੇ ਸੈਲਫਿਸ਼ ਹੁੰਦੇ ਜਾ ਰਹੇ ਹੈਗੇ ਹਾਂ, ਅਤੇ ਇਹ ਥੋੜ੍ਹਾ ਜਿਹਾ ਅੰਡਰਸਟੈਂਡ ਕਰਨ ਦੀ ਈਵਨ ਬੋਥ ਜਨਰੇਸ਼ਨ, ਯੰਗਰ ਜਨਰੇਸ਼ਨ ਅਤੇ ਜਿਹੜੀ ਓਲਡਰ ਜਨਰੇਸ਼ਨ ਆ ਉਹਨਾਂ ਨੂੰ ਸਮਝਣ ਦੀ ਲੋੜ ਆ ਕਿ ਇਹਦਾ ਬੈਲੈਂਸ ਬਣਾ ਕੇ ਟ੍ਰਾਂਜੀਸ਼ਨ ਪੀਰੀਅਡ ਤੋਂ ਲੰਘਣਾ ਪੈਣਾ ਹੈਗਾ, ਕਿਉਂਕਿ ਯੂਜ਼ ਟੂ ਨਹੀਂ ਹੈਗੇ, ਨਾ ਐਕਸਪੈਕਟੇਸ਼ਨ ਹੈਗੀ ਆ ਸਾਡੀ ਓਲਡਰ ਜਨਰੇਸ਼ਨ ਦੀ, ਮੇ ਬੀ 50 ਜਾਂ 30 ਸਾਲ ਪਹਿਲੇ ਕਿ ਸਾਡਾ ਮੁੰਡਾ ਆਹ ਕਰ ਦੂਗਾ ਜਾਂ ਸਾਡਾ ਮੁੰਡਾ ਭਰਾ 'ਤੇ ਮਤਲਬ ਲੋਸੂਟ ਫਾਈਲ ਕਰ ਦੂਗਾ ਜਾਂ ਘਰ ਲੈਣ ਲਈ ਜਾਂ ਇਹੋ ਜਿਹੀ ਕੋਈ ਚੀਜ਼ਾਂ, ਇਹ ਆਪਣੇ ਨੂੰ ਟ੍ਰਾਂਜੀਸ਼ਨ ਪੀਰੀਅਡ ਸਮਝਣ ਦੀ ਲੋੜ ਆ. ਯੰਗ ਜਨਰੇਸ਼ਨ ਵੀ ਥੋੜ੍ਹੀ ਜਿਹੀ ਰਿਸਪੋਂਸੀਬਲ ਹੋਵੇ,
ਤੇ ਥੋੜਾ ਜਿਹਾ ਅੰਡਰਸਟੈਂਡ ਕਰੇ ਕਿ ਆਪਣੀ ਐਕਸਪੈਕਟੇਸ਼ਨ ਪੇਰੈਂਟਸ ਨੂੰ ਕੀ ਦਿੱਤੀ ਗਈ ਹੈਗੀ ਸੀ 30 ਸਾਲ ਪਹਿਲੇ। ਜੀ ਜੀ ਹਾਂਜੀ ਬਿਲਕੁਲ ਜੀ, ਗੱਲਾਂ ਬਾਤਾਂ ਸਿਲਸਿਲਾ ਚੱਲ ਰਿਹਾ ਸਟੂਡੀਓ ਦੇ ਵਿੱਚ। ਮਹਿਮਾਨ ਜਿਹੜੇ ਸਾਡੇ ਆਏ ਨੇ ਹਰਪ੍ਰੀਤ ਜੀ ਤੇ ਹਰਪਕਸ਼ ਜੀ, ਔਰ ਤਤਪਰ ਨੇ, ਮਤਲਬ ਜਨੂੰਨ ਹੈ ਇਹਨਾਂ ਨੂੰ ਇਸ ਚੀਜ਼ ਦਾ ਕਿ ਇੱਕ ਤਾਂ ਸਿੱਖਾਂ ਦੀ ਪਛਾਣ ਜਿਹੜੀ ਹੈ ਪੂਰੀ ਦੁਨੀਆ ਤੱਕ ਪਹੁੰਚਾਈ ਜਾਵੇ, ਦੂਜਾ ਪੰਜਾਬੀ ਮਾਂ ਬੋਲੀ ਬਾਰੇ ਵੀ ਇਹ ਪ੍ਰੋਗਰਾਮ ਅਕਸਰ ਕਰਵਾਉਂਦੇ ਰਹਿੰਦੇ ਨੇ ਬੱਚਿਆਂ ਨੂੰ, ਔਰ ਬਹੁਤ ਵਧੀਆ ਗੱਲ ਇਹ ਹੈਗੀ ਹੈ, ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਹੈ। ਇਹ ਬ੍ਰੇਕ ਤੋਂ ਬਾਅਦ ਫਿਰ ਇਹਨਾਂ ਨਾਲ ਗੱਲਬਾਤ ਕਰਾਂਗੇ, ਤੁਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋ ਸਕਦੇ ਹੋ, ਤੁਸੀਂ ਵੀ ਆਪਣਾ ਯੋਗਦਾਨ ਪਾ ਸਕਦੇ ਹੋ, ਆਪਣੀ ਸਲਾਹ ਦੇ ਸਕਦੇ ਹੋ ਕਿ ਇਹਨਾਂ ਚੀਜ਼ਾਂ ਦਾ ਹੱਲ ਕੀ ਹੈ, ਕਿਵੇਂ ਅਸੀਂ ਪੰਜਾਬੀ ਮਾਂ ਬੋਲੀ ਨੂੰ ਹੋਰ ਉਤਸ਼ਾਹ ਕਰ ਸਕਦੇ ਹਾਂ, ਜਾਂ ਕਿਵੇਂ ਅਸੀਂ ਸਾਡੀ ਪਛਾਣ ਜਿਹੜੀ ਹੈ ਉਹਨੂੰ ਹੋਰ ਜ਼ਿਆਦਾ ਪ੍ਰਕਟ ਕਰ ਸਕਦੇ ਹਾਂ। ਗੱਲਾਂ ਕਰਨ ਵਾਲੀਆਂ ਬਹੁਤ ਨੇ ਜੀ, ਅਸੀਂ ਤੁਹਾਡੇ ਈਵੈਂਟ ਦੀ ਇਕੱਲੀ ਗੱਲ ਕਰੀਏ ਜਿਹੜਾ ਤੁਸੀਂ ਕਰਵਾਉਂਦੇ ਹੋ ਹਰ ਸਾਲ 7 ਸਾਲ ਹੋ ਗਏ, ਉਹ 'ਚ ਵੱਖਰਾ ਜਿਹੜਾ ਤੁਸੀਂ ਵਿਸ਼ਾ ਰੱਖਦੇ ਹੋ ਬਾਕੀ ਕਮਿਊਨਿਟੀ ਵਾਸਤੇ, ਉਹ ਕੀ ਹੈਗਾ? ਪਿਛਲੀ ਵਾਰ ਤੁਸੀਂ ਦੱਸ ਰਹੇ ਸੀ ਬ੍ਰੇਕ ਦੇ ਵਿੱਚ, ਕਿਹੜਾ ਰੱਖਿਆ ਸੀਗਾ ਵੀ 100 ਸਾਲ ਦੇ ਕੀ ਰਿਲੇਸ਼ਨ, ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ। ਹਾਂਜੀ, ਜਿਹੜਾ ਪਿਛਲੇ 6th annual ਸਿੱਖ ਅਮੈਰੀਕਨ ਅਵੇਅਰਨੈਸ ਇਵੈਂਟ ਕੀਤਾ ਸੀ ਪਿਛਲੇ ਸਾਲ, ਉਹਦੇ ਵਿੱਚ ਟੌਪਿਕ ਹੈਗਾ ਸੀ ਸਿੱਖ ਹਿਸਪੈਨਿਕ ਕਮਿਊਨਿਟੀ ਰਿਲੇਸ਼ਨਸ, ਕਿਉਂਕਿ ਹਿਸਪੈਨਿਕ ਕਮਿਊਨਿਟੀ ਦੇ ਵੀ ਸੇਮ ਪ੍ਰੋਬਲਮਸ ਹੈਗੀਆਂ ਵਾ, ਅਤੇ ਜਦੋਂ ਸਿੱਖ ਕਮਿਊਨਿਟੀ ਮੈਂਬਰਸ ਆਏ ਸੀ ਅਰਲੀ 1900s ਦੇ ਵਿੱਚ, ਅਤੇ ਉਸ ਟਾਈਮ ਫਿਰ ਅਲਾਊਡ ਨਹੀਂ ਹੁੰਦੀ ਸੀ ਸਿਟੀਜ਼ਨਸ਼ਿਪ, ਅਤੇ ਫਿਰ ਮੋਸਟਲੀ ਜਿਹੜੇ ਮੈਂਬਰਸ ਆਏ ਨਾ ਉਹ ਆਪਣੀ ਫੈਮਿਲੀ ਮੰਗਾ ਸਕਦੇ, ਫਿਰ ਜਿਹੜੇ ਇੱਥੇ ਰਹਿ ਗਏ ਫਿਰ ਸਟਿਲ ਇੱਕ ਬੰਦੇ ਨੇ ਆਪਣੀ ਮੇਨ ਇੱਕ ਕੋਈ ਇਮੋਸ਼ਨਲ ਸਪੋਰਟ ਚਾਹੀਦਾ ਹੁੰਦਾ ਜਿਹੜਾ ਫੈਮਿਲੀ ਥਰੂ ਹੀ ਤੁਹਾਨੂੰ ਮਿਲ ਸਕਦਾ। ਫਿਰ ਉਹਨਾਂ ਨੇ ਇੱਥੇ ਵਿਆਹ ਕਰਾ ਲਏ ਮੈਕਸੀਕਨ ਕਮਿਊਨਿਟੀਜ਼ ਦੀ ਵਿਮੈਨ ਦੇ ਨਾਲ, ਅਤੇ ਫਿਰ ਉੱਥੋਂ ਫਿਰ ਮਿਕਸ ਫੈਮਿਲੀਜ਼ ਕਾਫੀ ਮੇਰੇ ਖਿਆਲ ਤੋਂ ਹੋਣ 'ਚ ਆਈਆਂ, ਜਿਹੜੀ ਮੋਸਟਲੀ ਯੂਬਾ ਸਿਟੀ ਤੋਂ ਵੀ ਵੇਖ ਸਕਦੇ ਆ, ਲੋਸ ਐਂਜਲਿਸ 'ਚ ਵੀ ਕਾਫੀ ਹੈਗੇ ਆ ਲੋਕ। ਅਤੇ ਇਹਦੀ ਹਿਸਟਰੀ ਦੱਸੀ ਗਈ, ਡਾਕਟਰ ਕੰਗ ਹੈਗੇ ਸੀ ਯੂਬਾ ਸਿਟੀ ਤੋਂ, ਅਤੇ ਉਹਨਾਂ ਨੇ ਕਾਫੀ ਵਧੀਆ ਸਪੀਚ ਮੇਰੇ ਖਿਆਲ ਤੋਂ ਬਹੁਤ ਲਾਈਕ ਕੀਤੀ ਹੈਗੀ ਸੀ ਲੋਕਾਂ ਨੇ, ਅਤੇ ਉਹਦੇ ਬਾਰੇ ਉਹਨਾਂ ਨੇ ਇੰਟਰਵਿਊਜ਼ ਵੀ ਸ਼ੋਅ ਕੀਤੇ ਜਿਹੜੇ ਉਹਨਾਂ ਨੇ ਪੁਰਾਣੇ ਲਏ ਹੈਗੇ ਸੀ ਜਿਹੜੇ ਜਾਣਕਾਰ ਲੋਕ ਸੀ ਇਹਦੇ ਬਾਰੇ। ਅਤੇ ਉੱਥੋਂ ਲੋਕਾਂ ਨੂੰ ਹਿਸਪੈਨਿਕ ਲੋਕਾਂ ਨੂੰ ਘੱਟੋ ਘੱਟ, ਕਿਉਂਕਿ ਸੈਂਟਰਲ ਵੈਲੀ ਦੇ ਵਿੱਚ ਹਿਸਪੈਨਿਕ ਲੋਕ ਕਾਫੀ ਹੈਗੇ ਆ ਜੀ, ਅਤੇ ਅਸੈਂਸ਼ੀਅਲੀ ਸਟੈਂਸਲਾਸ ਕਾਊਂਟੀ 'ਚ ਹੀ ਆਲਮੋਸਟ 50% ਹੈਗੇ ਆ, ਅਤੇ ਉਹਦੇ ਵਿੱਚੋਂ ਫਿਰ ਕਾਫੀ ਲੋਕਾਂ ਨੂੰ ਜਾਣਕਾਰੀ ਮਿਲੀ ਕਿ ਸਾਡਾ ਤੁਹਾਡਾ ਵੀ ਰਿਲੇਸ਼ਨ ਕੁਛ ਹੈਗਾ ਵਾ, ਕਿ ਅਸੀਂ ਸਿਰਫ ਇੰਡੀਆ ਤੋਂ ਉੱਠ ਕੇ ਇੱਕਦਮ ਨਹੀਂ ਆ ਗਏ, ਓਵਰ ਦੀ ਈਅਰ ਤੁਹਾਡਾ ਸਾਡੇ ਕਮਿਊਨਿਟੀ ਦਾ ਵੀ ਰਿਲੇਸ਼ਨ ਪ੍ਰੋਬਲਮਸ ਵੀ ਉਹੋ ਜਿਹੀਆਂ ਸੇਮ ਹੋਈਆਂ, ਤੁਹਾਨੂੰ ਵੀ ਸਿਟੀਜ਼ਨਸ਼ਿਪ ਦੇ ਇਸ਼ੂਸ ਪੈਂਦੇ ਸੀ, ਸਾਨੂੰ ਵੀ ਪਏ, ਫਿਰ ਸਿੱਖਾਂ ਨੇ ਲੜੇ ਸਿਟੀਜ਼ਨਸ਼ਿਪ ਦੇ ਕੇਸਿਸ, ਅਤੇ ਫਿਰ ਜਾ ਕੇ ਫਿਰ ਸਾਰੀ ਏਸ਼ੀਅਨ ਕੰਟਰੀਜ਼ ਦੇ ਜਿੰਨੇ ਲੋਕ ਹੈਗੇ ਆ ਉਹਨਾਂ ਦੇ ਵੀ ਇਹ ਮਸਲੇ ਹੱਲ ਹੋਏ ਸੀ। ਜੀ ਜੀ ਅੱਛਾ, ਮੈਂ ਆਪਾਂ ਫੰਕਸ਼ਨ ਦੇ ਵਿੱਚ ਉਦੋਂ ਮੈਂ ਦੇਖਿਆ ਸੀ ਤੁਹਾਡੇ ਜਿਹੜੇ ਤੁਸੀਂ ਸਿੱਖ ਅਮੈਰੀਕਨ ਅਵੇਅਰਨੈਸ ਕੈਂਪ, ਹਾਂਜੀ, ਉਹ 'ਚ ਬੱਚੇ ਬੜੇ ਐਕਸਾਈਟਡ ਸੀਗੇ, ਪੰਜਾਬੀ ਬੱਚੇ ਜਿਹੜੇ ਹਾਲਾਂਕਿ ਬੋਲਦੇ ਤਾਂ ਇੰਗਲਿਸ਼ ਦੀ ਸਪੀਚ ਉਹਨਾਂ ਨੇ ਤਕਰੀਬਨ ਇੰਗਲਿਸ਼ ਦਿੱਤੀ ਹੈ, ਤੁਸੀਂ ਉਹਨਾਂ ਨੂੰ ਸਨਮਾਨ ਵੀ ਦਿੱਤਾ ਬਹੁਤ ਸਾਰੇ ਬੱਚਿਆਂ ਨੂੰ ਕਿਸੇ ਵੀ ਖੇਤਰ ਦੇ ਵਿੱਚ ਇਹ ਕਰਿਆ। ਉੱਥੇ ਇੱਕ ਹੋਰ ਚੀਜ਼ ਜਿਹੜੀ ਮੈਂ ਦੇਖੀ ਸੀ ਤੁਹਾਡੇ ਜੈਕਾਰਾ ਫਾਊਂਡੇਸ਼ਨ ਹੈ, ਉਹ ਕੀ ਹੈ, ਉਹ ਤੁਹਾਡੇ ਨਾਲ ਕਿਸ ਤਰ੍ਹਾਂ ਜੁੜੀ ਹੋਈ ਹੈ? ਜੈਕਾਰਾ ਮੂਵਮੈਂਟ ਇੱਕ ਫ੍ਰਿਜ਼ਨੋ ਤੋਂ ਓਰੀਜਿਨੇਟ ਕਰਦੇ ਹੈਗੇ ਆ, ਅਤੇ ਜਿਹੜੇ ਇਵੈਂਟ 'ਤੇ ਸਪੀਕਰ ਹੈਗੇ ਸੀ ਜਸਪ੍ਰੀਤ ਕੌਰ, ਜਿਹੜੇ ਕਮਿਊਨਿਟੀ ਔਰਗਨਾਈਜ਼ਰ ਹੈਗੇ ਆ ਅਰਾਊਂਡ ਸੈਂਟਰਲ ਵੈਲੀ ਏਰੀਏ ਦੇ ਉਹਨਾਂ ਦੇ, ਅਤੇ ਉਹਨਾਂ ਦੇ ਨਾਲ ਮਿਲ ਕੇ ਇਸ ਵਾਰ ਫਿਰ ਅਸੀਂ ਜਿਹੜਾ ਟੌਪਿਕ ਹੈਗਾ ਸੀ ਅਬਾਊਟ ਬੁਲਿੰਗ ਇਨ ਸਕੂਲ, ਅਤੇ ਉਹਨਾਂ ਦੀ ਫਿਰ ਅਸੀਂ ਐਜ਼ ਅ ਕੀਨੋਟ ਸਪੀਕਰ ਉਹਨਾਂ ਨੂੰ ਰੱਖਿਆ ਸੀ, ਉਹਨਾਂ ਦੀ ਕਾਫੀ ਸਪੋਰਟ ਰਹੀ ਹੈਗੀ ਸੀ ਇਵੈਂਟ ਨੂੰ। ਅਤੇ ਉਸ ਤਰ੍ਹਾਂ ਵੀ ਮੇਨ ਹੁਣ ਰੀਸੈਂਟ ਇਸ਼ੂ ਹੋਇਆ ਸੀ, ਪੰਜਾਬੀ ਕੋਰਸ ਇਲੀਮੀਨੇਟ ਕਰ ਰਹੇ ਸੀ ਲਿਵਿੰਗਸਟਨ ਹਾਈ ਸਕੂਲ ਦੇ ਵਿੱਚ, ਉਹਨੇ ਕਾਫੀ ਵੱਡੀ ਲੜਾਈ ਲੜੀ ਹੈਗੀ। ਪਹਿਲਾਂ ਕੋਰਸ ਉੱਤੇ ਸੀਗਾ ਪੰਜਾਬੀ ਦਾ ਕਲਾਸ, ਹਾਂਜੀ, ਸੀ ਲਿਵਿੰਗਸਟਨ ਹਾਈ ਸਕੂਲ ਵਾਲਿਆਂ ਨੇ ਡਿਸੀਜਨ ਲਿਆ ਕਿ ਉਹ ਬੰਦ ਕਰ ਦੇਣੀ, ਹਾਂਜੀ ਉਹ ਬੰਦ ਕਰ ਦੇਣੀ ਆ, ਬਿਕੋਜ਼ ਆਫ ਹੁਣ ਉਹ ਤੇ ਰੀਜ਼ਨ ਦਿੰਦੇ ਸੀ ਕਿ ਕ੍ਰੈਡੈਂਸ਼ੀਅਲ ਜਿਹੜੇ ਟੀਚਰ ਹੈਗੇ ਆ ਉਹਨਾਂ ਦੇ ਗੁੱਡ ਨਹੀਂ ਹੈਗੇ, ਅਸੀਂ ਟੀਚਰ ਫਾਇੰਡ ਆਊਟ ਕਰ ਰਹੇ ਸੀ, ਪਰ ਪਿੱਛੇ ਜਿਹੜੇ ਮੋਟਿਵਸ ਹੈਗੇ ਸੀ ਉਹ ਡਿਫਰੈਂਟ ਹੈਗੇ ਸੀ ਉਹਦੇ। ਫਿਰ ਉਹਨਾਂ ਨੇ ਮਤਲਬ ਕਿ ਕਾਫੀ ਲੋਕ ਗੈਦਰ ਹੋਏ ਮੇਰੇ ਖਿਆਲ ਤੋਂ, ਇੰਨੀ ਕੁ ਆਪਾਂ ਕਹਿ ਸਕਦੇ ਹਾਂ ਕਿ ਪੰਜਾਬੀਆਂ ਨੂੰ ਇੱਕ ਵਾਰ ਤੋਂ ਹੀ ਥੋੜ੍ਹਾ ਜਿਹਾ ਹਿਲਾਓ ਅਤੇ ਫਿਰ ਇਕੱਠੇ ਹੋ ਜਾਂਦੇ ਹੈਗੇ। ਇਹ ਮੇਰੇ ਖਿਆਲ ਫੋਰਚੂਨੇਟ ਵਧੀਆ ਗੱਲ ਹੈਗੀ ਆਪਣੀ, ਅਤੇ ਲੋਕ ਕਾਫੀ ਇਕੱਠੇ ਹੋਏ ਉੱਥੇ। ਫਿਰ ਬੋਰਡ ਨੂੰ, ਜਿਹੜਾ ਸਕੂਲ ਬੋਰਡ ਹੈਗਾ ਸੀ, ਉਹਨਾਂ ਨੂੰ ਡਿਸੀਜਨ ਲੈਣਾ ਪਿਆ ਕਿ ਅਸੀਂ ਇਹਨੂੰ ਇਲੀਮੀਨੇਟ ਨਹੀਂ ਕਰ ਰਹੇ, ਅਤੇ ਅਸੀਂ ਹੋਰ ਇਹਦਾ ਪ੍ਰਚਾਰ ਕਰਾਂਗੇ ਕਿ ਦੂਜੇ ਸਟੂਡੈਂਟ ਵੀ ਐਨਰੋਲ ਹੋਣ, ਅਤੇ ਉਹ ਟੀਚਰ ਵੀ ਲੱਭ ਰਹੇ ਹੈਗੇ ਆ। ਅਤੇ ਬੇਸਿਕਲੀ ਜੇ ਕੋਈ ਵੀ ਇੰਟਰਸਟਿਡ ਹੈਗਾ ਵਾ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਆਇਦਰ ਜਕਾਰਾ ਮੂਵਮੈਂਟ ਨੂੰ, ਜਾਂ ਫਿਰ ਸਕੂਲ ਬੋਰਡ ਨੂੰ, ਜਾਂ ਫਿਰ ਉਹਨਾਂ ਦੀ ਵੈਬਸਾਈਟ ਹੈਗੀ ਆ ਲਿਵਿੰਗਸਟਨ ਹਾਈ ਸਕੂਲ, ਜਾਂ ਜਿਹੜਾ ਸਕੂਲ ਬੋਰਡ ਦੇ ਅੰਡਰ ਆਉਂਦਾ ਵਾ। ਅਤੇ ਕਿਉਂਕਿ ਜਦੋਂ ਤੱਕ ਤੁਸੀਂ ਫਾਈਟ ਨਹੀਂ ਕਰੋਗੇ ਇਸ਼ੂਜ਼ ਦੇ ਬਾਰੇ, ਕਿਹਨੂੰ ਪਹਿਲੀ ਗੱਲ ਪਤਾ ਹੀ ਨਹੀਂ ਲੱਗਦਾ ਹੈਗਾ, ਅਤੇ ਕੋਈ ਕੇਅਰ ਨਹੀਂ ਕਰਦਾ। ਨਹੀਂ ਬਿਲਕੁਲ, ਇਹ ਬਹੁਤ ਵੱਡੀ ਪ੍ਰਾਪਤੀ ਇੱਕ ਕਿਸਮ ਦੀ ਅਸੀਂ ਕਹਿ ਸਕਦੇ, ਹਾਂਜੀ ਬੰਦ ਕਰ ਦੇਣਾ ਸੀ, ਹਾਂਜੀ ਹੌਲੀ ਹੌਲੀ ਖਤਮ ਹੋ ਜਾਣਾ, ਹਾਂਜੀ ਜਿਵੇਂ ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਕੋਸ਼ਿਸ਼ਾਂ ਚੱਲ ਰਹੀਆਂ ਨੇ ਇਸ ਚੀਜ਼ ਦੀਆਂ ਕਿ ਪੰਜਾਬੀ ਨੂੰ ਉੱਪਰ ਨਾ ਆਉਣ ਦਿੱਤਾ ਜਾਵੇ, ਪਰ ਫਿਰ ਵੀ
ਪੰਜਾਬੀ ਲੱਗੇ ਹੋਏ ਨੇ ਇੱਥੇ ਸੈਕਰਾਮੈਂਟੋ ਦੇ ਵਿੱਚ ਵੀ ਇੱਕ ਸਕੂਲ ਹੈਗਾ ਜਿੱਥੇ ਮੈਂ ਗਿਆ ਸੀਗਾ ਸੈਕਰਾਮੈਂਟੋ ਚਾਰਟਰ ਵੈਲੀ ਹਾਂਜੀ ਚਾਰਟਰ ਅਤੇ ਉੱਥੇ ਦੂਸਰੇ ਬੱਚੇ ਪੰਜਾਬੀ ਬੜੀ ਵਧੀਆ ਬੋਲਦੇ ਤੁਸੀਂ ਹੋਰ ਕਮਿਊਨਿਟੀ ਦੇ ਬੱਚੇ ਆ ਨਾਲ ਸਾਰਾ ਕੁਝ ਸੁਣਾਉਂਦੇ ਪੰਜਾਬੀ ਦੇ ਹਾਂਜੀ ਬੜਾ ਵਧੀਆ ਲੱਗਦਾ ਅਤੇ ਇਹ ਆਪਣਾ ਹਰਬਖਸ਼ ਭਾਅ ਜੀ ਹੁਣ ਅਗਲੇ ਸਾਲ ਵੀ ਤੁਸੀਂ ਫੰਕਸ਼ਨ ਕਰਾਉਣਾ ਜਾਂ ਇਸ ਤਰ੍ਹਾਂ ਦੇ ਫੰਕਸ਼ਨ ਕਰਾਉਂਦੇ ਰਹਿੰਦੇ ਹੋ ਖਾਸ ਤੌਰ 'ਤੇ ਅਸੀਂ ਪੰਜਾਬੀ ਦੀ ਗੱਲ ਕਰੀਏ ਹਾਂਜੀ ਤਾਂ ਅੱਗੇ ਤੁਸੀਂ ਇਹਦੇ ਬਾਰੇ ਹੋਰ ਕੀ ਕਰਨ ਬਾਰੇ ਸੋਚਿਆ ਵੀ ਹੋਰ ਕੀ ਉਪਰਾਲੇ ਕੀਤੇ ਜਾ ਸਕਦੇ ਆ ਇਹ ਤੋਂ ਬਿਨਾਂ ਇਸ ਤੋਂ ਬਿਨਾਂ ਤਾਂ ਕਾਫੀ ਉਪਰਾਲਿਆਂ ਦੀ ਅਜੇ ਲੋੜ ਹੈ ਸਾਨੂੰ ਕਰਨ ਦੀ ਕਿ ਜੋ ਸਾਡੀ ਇੱਕ ਆਈਡੈਂਟੀ ਇਸ ਕੰਟਰੀ ਦੇ ਵਿੱਚ ਚੰਗੀ ਤਰ੍ਹਾਂ ਪ੍ਰੈਜੈਂਟੇਸ਼ਨ ਕੀਤੀ ਜਾਵੇ ਅਸੀਂ ਹੁਣ ਅਗਲੀ ਵਾਰੀ ਇੱਕ ਟੋਪਿਕ ਚੂਜ਼ ਕੀਤਾ ਸਿੱਖ ਮਾਰਸ਼ਲ ਆਰਟ ਬਾਰੇ ਮਤਲਬ ਲੋਕਾਂ ਨੂੰ ਉਹਦੇ ਬਾਰੇ ਜਾਗਰੂਕ ਕੀਤਾ ਜਾਵੇ ਦੱਸਿਆ ਜਾਵੇ ਇੱਥੇ ਜੀ ਅਗਲ ਮਤਲਬ ਇਸ ਤਰ੍ਹਾਂ ਤੁਸੀਂ ਲੱਗੇ ਰਹੋਗੇ ਸਾਲ ਹਾਂਜੀ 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 ਫਿਰ ਇਹ ਤੁਸੀਂ ਜਿਹੜਾ ਇਹੋ ਜਿਹੇ ਦੇਖੋ ਪ੍ਰੋਗਰਾਮ ਦਾ ਕੋਈ ਛੋਟਾ ਜਿਹਾ ਵੈਸੇ ਰੱਖ ਲਈਏ ਚਾਰ ਕੋਈ ਮਹਿਮਾਨ ਘਰੇ ਬੁਲਾ ਲਈਏ ਤੇ ਖਰਚਾ ਤਾਂ ਉੱਤੇ ਵੀ ਹੁੰਦਾ ਇਹ ਤੁਸੀਂ ਲਗਾਤਾਰ ਇਹ ਤੇ ਉਪਰਾਲੇ ਕਰ ਰਹੇ ਹੋ ਤੇ ਫਿਰ ਇਹਦਾ ਮਤਲਬ ਆਪ ਹੀ ਕਰਦੇ ਹੋ ਰਲ ਮਿਲ ਕੇ ਸਾਰਾ ਮਤਲਬ ਮੇਨ ਤੇ ਇਨੀਸ਼ੀਅਲੀ ਜਦੋਂ ਸਟਾਰਟ ਕੀਤਾ ਹੈਗਾ ਸੀ ਤੇ ਮੋਸਟਲੀ ਫਿਰ ਆਪ ਹੀ ਹੈਗੇ ਸੀ ਤੇ ਫਿਰ ਜਿਸ ਤਰ੍ਹਾਂ ਮੇਨ ਕਮਿਊਨਿਟੀ ਦੇ ਲੋਕ ਜੁੜਦੇ ਗਏ ਤੇ ਮੇਨ ਕਾਫੀ ਲੋਕ ਹੈਗੇ ਆ ਜਿਹੜੇ ਸਪੋਰਟ ਕਰਦੇ ਆ ਇਧਰ ਫਰੋਮ ਸੈਨਵਾਕਿੰਗ ਕਾਉਂਟੀ ਸਟੈਂਸਲਾਸ ਕਾਉਂਟੀ ਜਾਂ ਫਿਰ ਬੇ ਏਰੀਏ ਤੋਂ ਅਤੇ ਮੇਨ ਮਤਲਬ ਕਿ ਠੀਕ ਆ ਮੇਨ ਏਮ ਸਾਡਾ ਹੈਗਾ ਵਾ ਕਿ ਇਹ ਚੀਜ਼ ਅਸੀਂ ਕਰਨੀ ਹੈਗੀ ਹੈ ਕਿਉਂਕਿ ਇਹ ਚੀਜ਼ ਦੇ ਹੁਣ ਜਿਹੜੇ ਸੁਣਦੇ ਹੈਗੇ ਆ ਆਫਟਰ ਫੀਡਬੈਕ ਮਤਲਬ ਅਦਰ ਦੈਨ ਆਪਣੀ ਕਮਿਊਨਿਟੀ ਤੋਂ ਇਲਾਵਾ ਕਿਉਂਕਿ ਮੇਨ ਮਕਸਦ ਇਹੋ ਹੀ ਆ ਕਿ ਦੂਜਿਆਂ ਨੂੰ ਸਪਰੈਡ ਕਰਨੀ ਆ ਅਵੇਅਰਨੈਸ ਮੇਰਾ ਅਗਲਾ ਸਵਾਲ ਵੈਸੇ ਇਹ ਸੀ ਹਾਂਜੀ ਕਿ ਜਿਹੜੇ ਮੈਂ ਉੱਥੇ ਦੇਖੇ ਸੀ ਹਰ ਕਮਿਊਨਿਟੀ ਦੇ ਪੀਸ ਆਫੀਸਰ ਲੈ ਲਓ ਡਿਸਟ੍ਰਿਕਟ ਆਫੀਸਰ ਲੈ ਲਓ ਜਾਂ ਮੇਅਰ ਜੋ ਵੀ ਆਏ ਸੀ ਹਾਂਜੀ ਸਾਰੇ ਬੜੇ ਖੁਸ਼ ਸੀਗੇ ਬਹੁਤ ਉਤਸ਼ਾਹਿਤ ਸੀ ਬੜਾ ਵਧੀਆ ਉਹਨਾਂ ਨੇ ਸਪੀਚ ਪੰਜਾਬੀਆਂ ਹਾਂਜੀ ਹਾਂਜੀ ਵੀ ਉਹ ਕੀ ਸੁਨੇਹਾ ਲੈ ਕੇ ਜਾਂਦੇ ਨੇ ਸਾਡੇ ਇਹੋ ਜਿਹੇ ਫੰਕਸ਼ਨ ਦੇ ਵਿੱਚੋਂ ਉਹ ਮੇਨ ਲੈ ਕੇ ਜਾਂਦੇ ਆ ਕਿ ਆਪਣੀ ਜਦੋਂ ਬੇਸਿਕ ਜਾਣਕਾਰੀ ਈਵਨ ਸਮਝ ਲਓ ਕਿ ਕੋਈ ਇਵੈਂਟ 'ਤੇ ਤੁਸੀਂ ਜਾਂਦੇ ਹੋ ਤੁਹਾਨੂੰ ਮੇਰੇ ਖਿਆਲ ਤੋਂ ਈਵਨ 5 ਮਿੰਟ ਸੁਣਨ ਨੂੰ ਮਿਲ ਜਾਣ ਕੋਈ ਜਾਣਕਾਰੀ ਮਿਲ ਜਾਵੇ ਉਹ ਬੰਦੇ ਯਾਦ ਰੱਖਦੇ ਫਿਰ ਜਿਹੜੇ ਉਹਨਾਂ ਦੇ ਕਲੀਗਸ ਹੁੰਦੇ ਆ ਜਾਂ ਕੋ ਵਰਕਰਸ ਹੁੰਦੇ ਆ ਅੱਗੇ ਉਹਨਾਂ ਨੂੰ ਕਾਫੀ ਸਪਰੈਡ ਕਰਦੇ ਆ ਫੂਡ ਦੇ ਬਾਰੇ ਕਾਫੀ ਇਨਫੋਰਮੇਸ਼ਨ ਰੱਖਦੇ ਹੈਗੇ ਆ ਕਿ ਫੂਡ ਓਬਵੀਅਸਲੀ ਆਪਣਾ ਵਧੀਆ ਹੀ ਹੁੰਦਾ ਹੈਗਾ ਵਾ ਸਪਾਈਸਿਸ ਹੁੰਦੇ ਆ ਕਾਫੀ ਅਤੇ ਫੂਡ ਦੇ ਥਰੂ ਫਿਰ ਕਾਫੀ ਜਾਣਕਾਰੀ ਹੁੰਦੀ ਆ ਜਦੋਂ ਟੋਕਸ ਹੁੰਦੀਆਂ ਵਾ ਕਿੱਥੇ ਉਹਨਾਂ ਦੇ ਆਫਿਸ ਦੇ ਵਿੱਚ ਜਾਂ ਸਮਝ ਲਓ ਕਿੱਥੇ ਉਹ ਖੁਦ ਕੰਮ 'ਤੇ ਗਏ ਆ ਜਾਂ ਕਈ ਵਾਰ ਜਿਹੜੇ ਸੈਲਫ ਇੰਪਲੋਇਡ ਬੰਦੇ ਹੁੰਦੇ ਆ ਉਹਨਾਂ ਨੂੰ ਜਾਣਕਾਰੀ ਹੁੰਦੀ ਆ ਇੰਡੀਅਨਸ ਬਾਰੇ ਅਤੇ ਉਹ ਫਿਰ ਫਰਦਰ ਅਗਲੇ ਨੂੰ ਸਪਰੈਡ ਕਰਦੇ ਅਗਲੇ ਨੂੰ ਦੱਸਦੇ ਕਿ ਨਹੀਂ ਯਾਰ ਇਹਨਾਂ ਦਾ ਆਹ ਵੈਲਿਊਜ਼ ਹੈਗੀਆਂ ਮੈਂ ਕਿਉਂਕਿ ਉਹਨਾਂ ਦੇ ਇਵੈਂਟ 'ਤੇ ਗਿਆ ਸੀ ਮੈਂ ਨਹੀਂ ਤਾਂ ਪੋਸੀਬਲੀ ਮੇਰਾ ਫਰੈਂਡ ਆ ਕੋਈ ਸਿੱਖ ਅਤੇ ਇਹ ਚੀਜ਼ਾਂ ਦੇ ਥਰੂ ਉਹਦੇ ਕਰਕੇ ਐਕਟੀਵਿਟੀ ਇਵੈਂਟਸ ਅਤੇ ਹੋਰ ਡਿਫਰੈਂਟ ਐਫਰਟਸ ਕਾਫੀ ਮਾਇਨੇ ਰੱਖਦੇ ਹੈਗੇ ਆ ਸਪਰੈਡ ਕਰਨ ਲਈ ਅਵੇਅਰਨੈਸ ਜੀ ਉਹ ਸੀਰੀਅਸ ਹਾਂਜੀ ਉਹ ਸੀਰੀਅਸਲੀ ਉਹ ਕਿ ਇੰਟਰਸਟ ਬੜਾ ਲੈਂਦੇ ਇਹਨਾਂ ਚੀਜ਼ਾਂ 'ਤੇ ਆਪਣੇ ਫੀਡਬੈਕ ਨੋਟ ਬਣਾਉਣੇ ਅੱਗੇ ਜਾ ਕੇ ਦੂਸਰਿਆਂ ਨੂੰ ਦੱਸਣਾ ਦੂਸਰਿਆਂ ਨੂੰ ਵੀ ਉਹਨਾਂ ਨੇ ਪ੍ਰੇਰਿਤ ਕਰਨਾ ਕਿ ਨਹੀਂ ਉਸ ਇਵੈਂਟ 'ਤੇ ਚੱਲੀਏ ਲਾਈਕ ਦੇ ਵਾਂਟ ਟੂ ਨੋ ਅਬਾਊਟ ਮੋਰ ਸਿੱਖੀਜ਼ਮ ਆਹ ਦੇਖੋ ਇੱਕ ਮੈਂ ਕੈਨੇਡਾ ਦੀ ਸ਼ਾਇਦ ਖਬਰ ਪੜ੍ਹ ਰਿਹਾ ਸੀ ਕਿਤੋਂ ਦੀ ਜੱਜ ਨੇ ਮੁਜਰਮ ਨੂੰ ਜਿਹੜਾ ਉਹਨੂੰ ਸਜ਼ਾ ਕੀ ਦਿੱਤੀ ਹੈ ਤੂੰ 1 ਮਹੀਨਾ ਸਿੱਖਾਂ ਦੇ ਜਿਹੜੇ ਗੀਤ ਹੁੰਦੇ ਅਟੈਂਡ ਕਰਨੇ ਆ ਤੇ ਆ ਕੇ ਉਹਦੀ ਰਿਪੋਰਟ ਦੇਣੀ ਵੀ ਕੀ ਤੂੰ ਉਹਨੇ ਸ਼ਾਇਦ ਕੁਛ ਮਾੜਾ ਕੀਤਾ ਸੀ ਸਿੱਖ ਧਰਮ ਬਾਰੇ ਸੋ ਉਹਨੂੰ ਸਜ਼ਾ ਹੀ ਇਹ ਦਿੱਤੀ ਹੈ ਸੋ ਇਹ ਚੀਜ਼ਾਂ ਸਾਡੇ ਵਾਸਤੇ ਬੜੀ ਵੱਡੀ ਗੱਲ ਨੇ ਚੰਗੀ ਗੱਲ ਹੈਗੀ ਸਾਡਾ ਪਤਾ ਲੱਗਦਾ ਇਹ ਲੋਕਾਂ ਨੂੰ ਇੱਕ ਬਹੁਤ ਅਹਿਮ ਸਵਾਲ ਜਿਹੜਾ ਸਾਡੇ ਅੱਜ ਸਾਡੇ ਜ਼ਿਹਨ ਦੇ ਵਿੱਚ ਸਾਰਿਆਂ ਦੇ ਜ਼ਿਹਨ ਦੇ ਵਿੱਚ ਹੈਗਾ ਕੋਈ ਅਵੇਅਰ ਅਸੀਂ ਹੈ ਨਹੀਂ ਹੈ ਜਾਂ ਬੱਚਿਆਂ ਬਾਰੇ ਵੀ ਬੱਚਿਆਂ ਨੂੰ ਅਸੀਂ ਆਪਣੀ ਪਛਾਣ ਦੇ ਨਾਲ ਕਿਵੇਂ ਜੋੜੀਏ ਅਤੇ ਬੱਚਿਆਂ ਨੂੰ ਅਸੀਂ ਪੰਜਾਬੀ ਦੇ ਨਾਲ ਕਿਵੇਂ ਜੋੜੀਏ ਇਹਦੇ ਵਾਸਤੇ ਕੀ ਉਪਰਾਲੇ ਕੀਤੇ ਜਾਣੇ ਚਾਹੀਦੇ ਜਿਹਦੇ ਵਿੱਚ ਅਸੀਂ ਸਭ ਤੋਂ ਜ਼ਿਆਦਾ ਪਿੱਛੇ ਇਸ ਵੇਲੇ ਚੱਲ ਰਹੇ ਹਾਂ ਕਿ ਸਾਨੂੰ ਬਹੁਤ ਜ਼ਿਆਦਾ ਹੀ ਲੋੜ ਹੈ ਇਸ ਚੀਜ਼ ਦੀ ਕਿਉਂਕਿ ਜੇ ਹੁਣ ਨਹੀਂ ਜੋੜਾਂਗੇ ਫਿਰ ਇਹ ਜਨਰੇਸ਼ਨ ਟੁੱਟ ਜੂਗੀ ਇਹਨਾਂ ਨੂੰ ਹਿਸਟਰੀ ਬਾਰੇ ਸਿੱਖੀਜ਼ਮ ਬਾਰੇ ਕੁਛ ਨਹੀਂ ਨੌਲੇਜ ਬਿਲਕੁਲ ਜੇ ਅਸੀਂ ਗੱਲ ਕਰੀਏ ਅਗਰ ਇੰਗਲੈਂਡ ਦੀ ਇੰਗਲੈਂਡ ਦੇ ਵਿੱਚ ਚੌਥੀ ਪੀੜ੍ਹੀ ਸ਼ੁਰੂ ਹੋਗੀ ਜੀ ਚੌਥੀ ਪੀੜ੍ਹੀ ਸ਼ੁਰੂ ਹੋਗੀ ਉੱਥੇ ਪੰਜਾਬੀ ਤਾਂ ਦਿਸਦੇ ਨੇ ਪਗੜੀ ਵਾਲੇ ਤਾਂ ਦਿਸਦੇ ਨੇ ਪਰ ਪੰਜਾਬੀ ਬੋਲੀ ਬਹੁਤ ਘੱਟ ਦਿਸਦੀ ਆ ਹਾਲਾਂਕਿ ਬਹੁਤ ਸਾਰੇ ਘਰਾਂ ਦੇ ਵਿੱਚ ਠੀਕ ਹੈ ਅਸੀਂ ਅਗਰ ਅਮਰੀਕਾ ਦੀ ਗੱਲ ਕਰੀਏ ਸਾਨੂੰ ਕੀ ਉਪਰਾਲੇ ਕਰਨੇ ਚਾਹੀਦੇ ਇਹ ਮੋਸਟਲੀ ਆਈ ਥਿੰਕ ਐਫਰਟਸ ਹੋ ਰਹੇ ਹੈਗੇ ਆ ਇੱਧਰ ਗੁਰਦੁਆਰਾ ਲੈਵਲ 'ਤੇ ਵੀ ਇੱਕ ਚਲੋ ਸ਼ੁਰੂਆਤ ਹੈਗੀ ਆ ਵਧੀਆ ਹੋ ਰਿਹਾ ਹੈਗਾ ਵਾ ਕਾਫੀ ਮੇਰੇ ਖਿਆਲ ਆਲਮੋਸਟ ਹਰੇਕ ਗੁਰਦੁਆਰੇ 'ਚ ਸਕੂਲ ਹੈਗਾ ਪੰਜਾਬੀ ਸਕੂਲ ਹੈਗਾ ਪਰ ਹਰੇਕ ਗੁਰਦੁਆਰੇ ਦਾ ਕੇਸ ਵੀ ਚੱਲਦਾ ਹਾਂ ਇਹ ਵੀ ਇੱਕ ਇਸ਼ੂਜ਼ ਹੈਗੇ ਆ ਕਿ ਜਿਹੜੀ ਲੜਾਈਆਂ ਵਾ ਇਹ ਤਾਂ ਮੇਰੇ ਖਿਆਲ ਤੋਂ ਕਾਫੀ ਵੱਡਾ ਇਸ਼ੂ ਆ ਜਿਹੜੀ ਕਮਿਊਨਿਟੀ ਨੂੰ ਐਡਰੈਸ ਕਰਨਾ ਚਾਹੀਦਾ ਵਾ ਬਹਿ ਕੇ ਅਤੇ ਕਿਉਂਕਿ ਅਦਰਵਾਈਜ਼ ਤੁਹਾਡਾ ਮੇਨ ਧਿਆਨ ਜਿਹੜਾ ਮਕਸਦ ਹੈਗਾ ਗੁਰਦੁਆਰੇ ਦਾ ਉਹ ਡਾਈਵਰਟ ਹੋ ਜਾਂਦਾ ਵਾ ਸਾਰਾ ਫਿਰ ਪਰਸਨਲ ਇਸ਼ੂਜ਼ 'ਤੇ ਆ ਜਾਂਦਾ ਵਾ ਫਿਰ ਤੁਹਾਡਾ ਮੇਨ ਇਸ਼ੂ ਜਿਹੜਾ ਹੈਗਾ ਵਾ ਜਿਹੜਾ ਬੇਸਿਕਲੀ ਕਿ ਅਵੇਅਰਨੈਸ ਸਪਰੈਡ ਕਰਨੀ ਜਾਂ ਚਲੋ ਘੱਟੋ ਘੱਟ ਮੇਨ ਸ਼ਾਂਤੀ ਮੈਂਟੇਨ ਕਰਨੀ ਜਿਹੜੇ ਕਮਿਊਨਿਟੀ ਮੈਂਬਰਸ ਬਾਕੀ ਆਉਂਦੇ ਹੈਗੇ ਆ
ਕਿਉਂਕਿ ਗੁਰਦੁਆਰਾ ਇੱਕ ਪਲੇਸ ਹੀ ਉਹੋ ਜਿਹੀ ਹੁੰਦੀ ਹੈ ਕਿ ਤੁਸੀਂ ਇੱਕ ਸ਼ਾਂਤੀ ਪ੍ਰਾਪਤ ਕਰਨ ਜਾਂਦੇ ਹੋ, ਕਿ ਇੱਕ ਗੁੱਡਵਿਲ ਚੰਗੀ ਵੈਲਿਊਸ ਲੈਣ ਜਾਂਦੇ ਹੋ, ਅਤੇ ਇੱਕ ਆਪਣੀ ਮਤਲਬ ਤੁਹਾਡੀ ਲਾਈਫ 'ਚ ਇਮੋਸ਼ਨਲ ਬੈਲੈਂਸ ਮੇਨਟੇਨ ਕਰਨ ਲਈ ਜਾਂਦੇ ਹੋ ਉੱਥੇ। ਬਿਲਕੁਲ, ਮਤਲਬ ਪਹਿਲਾਂ ਤਾਂ ਜਾਂਦੇ ਸੀ ਸ਼ਾਂਤੀ ਲੈਣ ਲਈ, ਗੁਰੂ ਘਰ ਜਾਂ ਕਿਸੇ ਵੀ ਧਾਰਮਿਕ ਸਥਾਨ 'ਤੇ ਖੁਸ਼ੀਆਂ ਲੈਣ ਲਈ, ਅਤੇ ਅੱਜ ਕੱਲ੍ਹ ਜ਼ਿਆਦਾਤਰ ਸੈਲਫੀਆਂ ਲੈਣ ਲਈ ਜਾਂਦੇ। ਹਾਂਜੀ, ਇੱਕ ਪੁਆਇੰਟ ਇੱਥੇ ਸ਼ੇਅਰ ਕਰਨਾ ਚਾਹੂੰਗਾ, ਇੱਥੇ ਸਭ ਤੋਂ ਵੱਡੀ ਰਿਸਪੋਂਸਿਬਿਲਿਟੀ ਪੇਰੈਂਟਸ ਦੀ ਬਣਦੀ ਹੈ ਕਿ ਉਹ ਆਪਣੇ ਕਿਡਸ ਨੂੰ ਕਿਸ ਤਰ੍ਹਾਂ ਆਪਣੀ ਜਨਰੇਸ਼ਨ ਨਾਲ, ਸਿੱਖੀਜ਼ਮ ਨਾਲ ਜੋੜ ਕੇ ਰੱਖਣਗੇ। ਫਿਰ ਆ ਜਾਂਦੀ ਹੈ ਪ੍ਰਚਾਰ ਦੇ ਉੱਤੇ ਗੱਲ, ਉਹਨੂੰ ਵੱਧ ਤੋਂ ਵੱਧ ਸਪਰੈਡ ਕੀਤਾ ਜਾਵੇ, ਅਤੇ ਫਿਰ ਹੀ ਇਹਦੇ ਵਿੱਚ ਅਸੀਂ ਸਕਸੈਸਫੁਲ ਹੋ ਸਕਾਂਗੇ ਜੀ। ਕਿਉਂਕਿ ਜੇ ਬੇਸਿਕਲੀ ਆਈ ਥਿੰਕ ਜੇ ਗੁਰਦੁਆਰੇ ਹੈਗੇ ਆ ਤਾਂ ਮੇਰੇ ਖਿਆਲ ਠੀਕ ਆ, ਆਪਣਾ ਪਾਰਟ ਉਹ ਅਦਾ ਕਰ ਰਹੇ ਆ, ਠੀਕ ਆ, ਇਸ਼ੂਜ਼ ਵੀ ਹੋ ਜਾਂਦੇ ਹੈਗੇ ਆ, ਕਿਉਂਕਿ ਜੇ ਇੱਕ ਜਗ੍ਹਾ ਕੋਈ ਚੀਜ਼ ਨਹੀਂ ਹੁੰਦੀ ਨਾ, ਫਿਰ ਜਿਹੜੇ ਕਰਨ ਵਾਲੇ ਹੁੰਦੇ ਆ ਫਿਰ ਉਹਨਾਂ ਨੇ ਅਲਟਰਨੇਟਿਵ ਰਾਹ ਲੱਭ ਹੀ ਲੈਣਾ ਹੁੰਦਾ ਹੈਗਾ। ਅਤੇ ਮੇਰੇ ਖਿਆਲ ਤੋਂ ਕਾਫ਼ੀ ਜਿਸ ਤਰ੍ਹਾਂ ਜਕਾਰਾ ਮੂਵਮੈਂਟ ਹੈਗੇ ਆ, ਜਾਂ ਫਿਰ ਡਿਫਰੈਂਟ ਔਰਗਨਾਈਜੇਸ਼ਨ ਈਵਨ ਲੋਸ ਐਂਜਲਿਸ ਏਰੀਏ 'ਚ ਵਰਕ ਕਰਦੀਆਂ ਹੈਗੀਆਂ ਵਾਂ, ਜਾਂ ਈਵਨ ਸਿੱਖ ਕੋਹਲੀਸ਼ਨ ਆਪਣੇ ਆਪਣੇ ਕੈਂਪ ਰੱਖਦੇ ਆ, ਕਿ ਜਿਹੜੇ ਸਟੂਡੈਂਟਸ ਹੈਗੇ ਆ, ਜਿਹੜੇ ਯੰਗ ਸਟੂਡੈਂਟਸ ਮੇ ਬੀ ਫਿਫਥ ਸਿਕਸਥ ਗ੍ਰੇਡ ਦੇ ਵਿੱਚ ਹੈਗੇ ਆ, ਉਹਨਾਂ ਨੂੰ ਸਮਰ ਕੈਂਪ ਦੇ ਥਰੂ ਜੋੜਿਆ ਜਾਵੇ, ਅਤੇ ਉਹਨਾਂ ਨੂੰ ਵੈਲਿਊਜ਼ ਦੱਸੇ ਜਾਣ ਕਿ ਸਿੱਖ ਕਮਿਊਨਿਟੀ 'ਤੇ ਕੀ ਹੈਗੇ ਆ। ਕਿਉਂਕਿ ਜਦੋਂ ਉਹ ਸਟੂਡੈਂਟ ਜੁੜਨੇ ਹੈਗੇ ਆ, ਫਿਰ ਉਹਨਾਂ ਦੀ ਜਿਹੜੀ ਨੈਕਸਟ ਜਨਰੇਸ਼ਨ ਹੋਣੀ ਆ, ਫਿਰ ਉਹ ਵੀ ਤੁਸੀਂ ਐਟਲੀਸਟ ਐਂਟੀਸਪੇਟ ਕਰ ਸਕਦੇ ਹੋ ਕਿ ਉਹ ਵੀ ਜੁੜੇ ਰਹਿਣੇ ਹੀ ਹੈਗੇ ਆ ਫਿਊਚਰ 'ਚ। ਅਤੇ ਮੇਰੇ ਖਿਆਲ ਤੋਂ ਕਾਫ਼ੀ ਜਿਹੜੀ ਇਹ ਔਰਗਨਾਈਜੇਸ਼ਨਸ ਹੈਗੀਆਂ ਵਾ, ਇਹਨਾਂ ਦਾ ਕਾਫ਼ੀ ਮੇਰੇ ਖਿਆਲ ਤੋਂ ਧੰਨਵਾਦ ਕਰਨਾ ਬਣਦਾ ਹੈਗਾ ਵਾ। ਸਿੱਖ ਕਮਿਊਨਿਟੀ ਨੂੰ ਕਾਫ਼ੀ ਇੱਕ ਤਰ੍ਹਾਂ ਦਾ ਕਰਜ਼ਾ ਹੀ ਹੈਗਾ ਵਾ, ਜਿਹੋ ਜਿਹਾ ਉਹ ਕੰਮ ਕਰ ਰਹੇ ਹੈਗੇ ਆ, ਇੱਧਰ ਜਕਾਰਾ ਮੂਵਮੈਂਟ, ਸਿੱਖ ਕੋਹਲੀਸ਼ਨ ਜਾਂ ਸੈਲ ਡੈਫ ਜਾਂ ਮਤਲਬ। ਹਾਂਜੀ ਹਾਂਜੀ, ਬਹੁਤ ਮਿਹਰਬਾਨੀ, ਥੈਂਕ ਯੂ। ਮੈਂ ਪ੍ਰੋਗਰਾਮ ਦਾ ਜਿਹੜਾ ਸਮਾਂ ਖਤਮ ਹੋ ਗਿਆ, ਸੋ ਘਰਾਂ ਵਿੱਚ ਜਿਹੜੇ ਬੈਠੇ ਦਰਸ਼ਕ ਨੋਟ ਕਰ ਲੈਣ, ਤੁਸੀਂ ਵੀ ਆਪਣਾ ਕੋਈ ਵੀ ਸੁਝਾਅ ਦੇਣਾ ਚਾਹੁੰਦੇ ਹੋ, ਸਾਡੇ ਕੋਲ ਆ ਕੇ ਇੱਥੇ ਗੱਲਬਾਤ ਕਰਨੀ ਚਾਹੁੰਦੇ ਹੋ ਤਾਂ ਨੰਬਰ ਜਿਹੜਾ ਸਾਡਾ ਸਕਰੀਨ 'ਤੇ ਆ ਰਿਹਾ, ਮੇਰਾ ਨੰਬਰ ਵੀ ਸੈੱਲ ਨੰਬਰ ਤਕਰੀਬਨ ਸਭ ਕੋਲ ਹੈਗਾ, ਕਾਲ ਕਰ ਸਕਦੇ ਹੋ, ਈਮੇਲ ਕਰ ਸਕਦੇ ਹੋ। ਕੋਈ ਵੀ ਅਸੀਂ ਜਿਹੜੇ ਸਾਡੇ ਵਿਸ਼ੇ ਨੇ ਸਾਡੇ ਪੰਜਾਬ ਦੇ ਜਾਂ ਪੰਜਾਬੀਆਂ ਦੇ, ਉਹਨਾਂ ਨੂੰ ਇੱਥੇ ਡਿਸਕਸ ਕਰਨ ਦੀ ਕੋਸ਼ਿਸ਼ ਕਰੀ ਦੀ, ਚਾਹੇ ਉਹ ਟਰੱਕਾਂ ਦੇ ਵਿਸ਼ੇ ਹੋਣ, ਚਾਹੇ ਇਮੀਗ੍ਰੇਸ਼ਨ ਦੇ ਹੋਣ, ਅਤੇ ਚਾਹੇ ਫਿਰ ਸਿਹਤ ਨਾਲ ਸੰਬੰਧਿਤ ਵਿਸ਼ੇ ਹੋਣ, ਉਹਨਾਂ ਨੂੰ ਕੋਸ਼ਿਸ਼ ਕਰੀ ਦੀ ਹੈ। ਅਤੇ ਜ਼ਰੂਰ ਤੁਸੀਂ ਇਸ ਪ੍ਰੋਗਰਾਮ ਨੂੰ ਪਸੰਦ ਕਰਦੇ ਹੋ, ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਚਾਹੋ ਤਾਂ ਬਣ ਸਕਦੇ ਹੋ। ਅਖੀਰ ਦੇ ਵਿੱਚ ਜੀ ਭਾਅ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ। ਥੈਂਕ ਯੂ ਜੀ, ਓਪਰਚੁਨਿਟੀ ਦੇਣ ਲਈ, ਥੈਂਕ ਯੂ ਜੀ, ਥੈਂਕ ਯੂ।